FBI ਯੂਨਾਈਟਿਡ ਸਟੇਟਸ ਡਿਪਾਰਟਮੈਂਟ ਆਫ ਜਸਟਿਸ ਔਰ RCMP ਦੇ ਵੱਲੋਂ ਇੱਕ ਜੁਆਇੰਟ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਗਈ ਉਸ ਦੇ ਬਾਰੇ ਪਿਛਲੇ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਡਿਸਕਸ਼ਨਸ ਜਿਹੜੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਰਾਇਨ ਜੇਮਸ ਵੈਡਿੰਗ ਜਿਹੜਾ ਕਿ ਇੱਕ ਕੈਨੇਡੀਅਨ ਨਾਗਰਿਕ ਔਰ ਇੱਕ ਫਾਰਮਰ ਓਲੰਪੀਅਨ ਰਿਹਾ ਉਸ ਦੀ ਤਲਾਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਇਸੇ ਕੇਸ ਦੇ ਵਿੱਚ 7 ਕੈਨੇਡੀਅਨ ਲੋਕ ਜਿਨ੍ਹਾਂ ਦੇ ਉੱਤੇ ਚਾਰजेस ਲਾਏ ਗਏ ਗ੍ਰਿਫਤਾਰ ਕੀਤੇ ਗਏ ਔਰ ਉਹਨਾਂ ਨੂੰ ਐਕਸਟ੍ਰੈਡਾਈਟ ਕਰਨ ਦੀਆਂ ਜਿਹੜੀਆਂ ਇਸ ਵੇਲੇ ਪ੍ਰੋਸੀਡਿੰਗਸ ਨੇ ਯੂਨਾਈਟਿਡ ਸਟੇਟਸ ਦੇ ਵਿੱਚ ਉਹ ਚੱਲ ਰਹੀਆਂ। ਇਹਦੇ ਵਿੱਚ ਇੱਕ ਨਾਮ ਗੁਰਸੇਵਕ ਸਿੰਘ ਬੱਲ ਉਸ ਦਾ ਜ਼ਿਕਰ ਆਉਂਦਾ ਔਰ ਕਿਸ ਤਰੀਕੇ ਦੇ ਨਾਲ ਉਹਦਾ ਰੋਲ ਇਸ ਪੂਰਾ ਜਿਹੜਾ ਇਹ ਨੈਟਵਰਕ ਸੀ ਇਹਦੇ ਵਿੱਚ ਸ਼ਾਮਲ ਹੁੰਦਾ ਔਰ ਇਹਦੇ ਬਾਰੇ ਮੈਂ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗਾ। ਜਿਹੜੀ ਇਹ ਇੰਡਾਈਟਮੈਂਟ ਅਨਸੀਲ ਹੋਈ ਇਹਦੇ 54 ਪੇਜ ਨੇ 54 ਪੇजेस ਕਿ ਗੁਰਸੇਵਕ ਸਿੰਘ ਬੱਲ ਹੈ ਕੌਣ। ਗੁਰਸੇਵਕ ਸਿੰਘ ਬੱਲ 31 ਸਾਲ ਦਾ ਮਿਸੀਸੌਗਾ ਓਨਟਾਰੀਓ ਦਾ ਰਹਿਣ ਵਾਲਾ ਇੱਕ ਨੌਜਵਾਨ ਹੈ। ਇਹ ਇੱਕ ਕ੍ਰਾਈਮ ਬਲੌਗਰ ਵੀ ਇਹਨੂੰ ਕਿਹਾ ਜਾਂਦਾ ਹੈ। ਇਹਦੀ ਇੱਕ ਵੈਬਸਾਈਟ ਦ ਡਰਟੀ ਨਿਊਜ਼ ਦੇ ਨਾਂ ਦੇ ਨਾਲ ਚੱਲਦੀ ਹੈ। ਇਹਦੇ ਕਈ ਸੋਸ਼ਲ ਮੀਡੀਆ ਤੇ ਅਕਾਊਂਟਸ ਬਣੇ ਹੋਏ ਆ। ਜੇ ਤੁਸੀਂ ਇਸ ਇੰਡਾਈਟਮੈਂਟ ਦੇ ਵਿੱਚ ਇਹਦਾ ਜ਼ਿਕਰ ਦੇਖੋ ਤਾਂ ਕਈ ਤਰੀਕੇ ਦੇ ਨਾਲ ਇਹਨੂੰ ਐਜ਼ ਨੋਨ ਐਜ਼ ਆਲਸੋ ਨੋਨ ਐਜ਼ AKA ਇਹਦੇ ਕਈ ਜਿਹੜੀਆਂ ਆਈਡੀਜ਼ ਨੇ ਉਹ ਨਾਲ ਇਹਦੇ 'ਚ ਦਿਖਾਈਆਂ ਗਈਆਂ। ਦੱਸਿਆ ਜਾਂਦਾ ਹੈ ਕਿ ਇਹ ਵਿਅਕਤੀ ਜਿਹਨੂੰ ਇਸ ਵੇਲੇ FBI ਦੀ ਟੌਪ 10 ਮੋਸਟ ਵਾਂਟਡ ਫਿਊਜੀਟਿਵ ਲਿਸਟ ਵਿੱਚ ਜਿਹੜਾ ਰਾਇਨ ਜੇਮਸ ਵੈਡਿੰਗ ਹੈ ਉਸ ਦੇ ਨਾਲ ਇਹਨੂੰ ਹੁਣ ਜੋੜਿਆ ਜਾ ਰਿਹਾ ਕਿ ਉਸ ਪੂਰੀ ਜਿਹੜੀ ਐਂਟਰਪ੍ਰਾਈਜ਼ ਸੀ ਉਹਦੇ ਵਿੱਚ ਇਹਦਾ ਵੀ ਇੱਕ ਰੋਲ ਹੁੰਦਾ ਸੀ। ਦਰਅਸਲ ਇੱਕ ਕ੍ਰਾਈਮ ਬਲੌਗਰ ਦਾ ਜਾਂ ਇੱਕ ਨਿਊਜ਼ ਵੈਬਸਾਈਟ ਚਲਾਉਣ ਵਾਲੇ ਦਾ ਔਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿਣ ਵਾਲਾ ਵਿਅਕਤੀ ਕਿਸ ਤਰੀਕੇ ਨਾਲ ਕ੍ਰਿਮੀਨਲ ਐਂਟਰਪ੍ਰਾਈਜ਼ ਦੇ ਨਾਲ ਜੁੜਿਆ ਹੋ ਸਕਦਾ ਹੈ ਜਾਂ ਇਹਦੇ ਵਿੱਚ ਜਿਹੜੇ ਦਾਅਵੇ ਕੀਤੇ ਗਏ ਆ ਜਿਹੜੀ ਇਹ ਅਨਸੀਲਡ ਇੰਡਾਈਟਮੈਂਟ US ਦੇ ਵੱਲੋਂ ਪੇਸ਼ ਕੀਤੀ ਗਈ ਹੈ ਗੁਰਸੇਵਕ ਸਿੰਘ ਬੱਲ ਨੂੰ ਗ੍ਰਿਫਤਾਰ ਕੀਤਾ ਗਿਆ ਇਹਦਾ ਕੀ ਰੋਲ ਰਿਹਾ। ਹਾਲਾਂਕਿ ਇਹਨੂੰ ਚਾਰਜ ਕੀਤਾ ਗਿਆ ਔਰ ਇਹਦੇ ਉੱਤੇ ਕਈ ਤਰੀਕੇ ਦੇ ਜਿਹੜੇ ਚਾਰਜਾਂ ਨੂੰ ਫੇਸ ਕਰਨੇ ਪੈਣੇ ਆ ਲੇਕਿਨ ਜਿਹੜਾ ਇਹਨੂੰ ਚਾਰਜ ਕੀਤਾ ਗਿਆ ਉਹ ਜਿਹੜਾ ਫਾਰਮਰ ਓਲੰਪੀਅਨ ਡਰੱਗ ਲਾਰਡ ਹੈ ਉਹਦੇ ਨਾਲ ਹੀ ਇਹਨੂੰ ਵੀ ਚਾਰਜ ਕੀਤਾ ਗਿਆ। ਇਹਨੂੰ ਯੂਨਾਈਟਿਡ ਸਟੇਟਸ ਦੇ ਵਿੱਚ ਕਨਸਪੀਰੇਸੀ ਟੂ ਕਮਿਟ ਮਰਡਰ ਔਰ ਹੋਰ ਵੀ ਕਈ ਜਿਹੜੇ ਕ੍ਰਿਮੀਨਲ ਐਂਟਰਪ੍ਰਾਈਜ਼ ਦੇ ਨਾਲ ਜੁੜੇ ਹੋਏ ਚਾਰजेस ਨੇ ਉਹਨਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਏਗਾ। ਹੁਣ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ। ਦਰਅਸਲ ਡਰਟੀ ਨਿਊਜ਼ ਬਹੁਤ ਸਾਰੇ ਲੋਕ ਜਿਹੜੇ ਆ ਇਹਦਾ ਐਕਸੈਸ ਉਹਨਾਂ ਦੇ ਕੋਲ ਸੀ ਔਰ ਇੱਥੋਂ ਕੈਨੇਡਾ ਤੋਂ ਹੀ ਚੱਲਦੀ ਸੀ। ਇਹਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਨੇ ਉਹ ਵੀ ਕਲੇਮ ਕਰਦੇ ਕਿ ਉਹ ਕੈਨੇਡਾ ਤੋਂ ਹੀ ਚੱਲਦੇ ਆ ਔਰ ਇਹਨਾਂ ਦੇ ਵਿੱਚ ਜਿਹੜੇ ਖਾਸ ਤੌਰ ਦੇ ਉੱਤੇ ਜਿਹੜੀਆਂ ਖਬਰਾਂ ਦਾ ਜ਼ਿਕਰ ਹੁੰਦਾ ਉਹ ਕ੍ਰਾਈਮ ਦੇ ਨਾਲ ਜੁੜੀਆਂ ਖਬਰਾਂ ਦਾ ਜ਼ਿਕਰ ਹੁੰਦਾ। ਇਹਨਾਂ ਦੇ ਕੋਲ ਜਿਹੜੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਜਿਵੇਂ ਕਿਤੇ ਗੋਲੀ ਚੱਲੀ ਗੈਂਗ ਦੀ ਕੋਈ ਵਾਰਦਾਤ ਹੁੰਦੀ ਹੈ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਕਿ ਗੋਲੀਆਂ ਮਾਰ ਕੇ ਭੱਜ ਜਾਂਦੇ ਸੀ ਔਰ ਅੱਗੇ ਜਾ ਕੇ ਕਾਰ ਨੂੰ ਅੱਗ ਲੱਗ ਜਾਂਦੀ ਸੀ। ਇਹ ਸਾਰੀਆਂ ਜਿਹੜੀਆਂ ਖਬਰਾਂ ਹੈ ਉਹ ਪੁਲਿਸ ਦੇ ਵੱਲੋਂ ਦਿੱਤੇ ਜਾਣ ਤੋਂ ਪਹਿਲਾਂ ਹੀ ਇਹਨਾਂ ਦੇ ਕੋਲ ਪਹੁੰਚ ਜਾਂਦੀਆਂ ਸੀ। ਕਿਸੇ ਵੀ ਮੀਡੀਆ ਅਦਾਰੇ ਤੇ ਪਹੁੰਚਣ ਤੋਂ ਪਹਿਲਾਂ ਇਸ ਡਰਟੀ ਨਿਊਜ਼ ਦੇ ਕੋਲ ਉਹਦੀ ਫੁਟੇਜ ਵੀ ਆ ਜਾਂਦੀ ਸੀ ਔਰ ਮੰਨਿਆ ਜਾਂਦਾ ਸੀ ਕਿ ਇਹ ਫੁਟੇਜ ਜਿਹੜੀ ਹੈ ਉਹਨਾਂ ਗੈਂਗਸਟਰਸ ਦੇ ਵੱਲੋਂ ਇਹਨਾਂ ਨੂੰ ਭੇਜੀ ਜਾਂਦੀ ਸੀ ਔਰ ਕਈ ਵਾਰ ਐਸਾ ਹੋਇਆ ਕਿ ਇਹ ਜਿਹੜੀਆਂ ਫੁਟੇਜ ਨੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਸਾਈਟ ਦਾ ਹਵਾਲਾ ਦੇ ਕੇ ਤਾਂ ਨਹੀਂ ਸੀ ਕਨਫਰਮ ਕੀਤਾ ਜਾਂਦਾ ਪਰ ਜੋ ਪੁਲਿਸ ਦੇ ਵੱਲੋਂ ਕਨਫਰਮੇਸ਼ਨ ਕੀਤੀ ਜਾਂਦੀ ਸੀ ਉਹ ਹੂਬਹੂ ਮੈਚ ਹੋ ਜਾਂਦੀ ਸੀ ਜਿਹੜੀ ਕਈ ਦਿਨ ਪਹਿਲਾਂ ਡਰਟੀ ਨਿਊਜ਼ ਦੇ ਵੱਲੋਂ ਜਾਂ ਜਿਹੜੇ ਉਹਨਾਂ ਦੇ ਨਾਲ ਐਸੋਸੀਏਟਡ ਅਕਾਊਂਟਸ ਨੇ ਸੋਸ਼ਲ ਮੀਡੀਆ ਦੇ ਉਹਨਾਂ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਜਾਂਦੀ ਸੀ। ਹੁਣ ਇੱਕ ਨਿਊਜ਼ ਅਦਾਰਾ ਕੈਨੇਡਾ ਦਾ ਹੀ ਪਬਲਿਕ ਬ੍ਰੌਡਕਾਸਟਰ CBC ਨਿਊਜ਼ ਉਹਨਾਂ ਨੇ ਇੱਕ ਜਾਣਕਾਰੀ ਦਿੱਤੀ ਕਹਿੰਦੇ ਕਿ ਇਹਨਾਂ ਦੇ ਨਾਲ ਉਹਨਾਂ ਦੀ ਗੱਲ ਹੋਈ ਜਿਹਦੇ 'ਚ ਇਹ ਜਾਣਕਾਰੀ ਸਾਹਮਣੇ ਆਈ ਕਿ ਜਿਹੜਾ ਇਹ ਡਰੱਗ ਲਾਰਡ ਜਿਹੜਾ ਕੈਨੇਡੀਅਨ ਵਿਅਕਤੀ ਜਿਹਦੀ ਅਸੀਂ ਗੱਲ ਕਰ ਰਹੇ ਹਾਂ ਰਾਇਨ ਜੇਮਸ ਵੈਡਿੰਗ ਦੀ ਕਹਿੰਦੇ ਇਹਨੇ ਇੱਕ ਬਹੁਤ ਵੱਡੀ ਅਮਾਊਂਟ ਜਿਹੜੀ ਹੈ ਉਹ ਗੁਰਸੇਵਕ ਸਿੰਘ ਬੱਲ ਨੂੰ ਦਿੱਤੀ ਜਿਹੜਾ ਦ ਡਰਟੀ ਨਿਊਜ਼ ਦਾ ਕਰਤਾ ਧਰਤਾ ਸੀ। ਇਹਨੂੰ ਇਹ ਅਮਾਊਂਟ ਕਿਉਂ ਦਿੱਤੀ ਗਈ ਕਹਾਣੀ ਕੀ ਹੈ ਕਿ ਜਿਹੜੀ ਇਹ ਇੰਡਾਈਟਮੈਂਟ ਹੈ ਦੀ ਇੰਟਰੋਡਕਟਰੀ ਐਲੀਗੇਸ਼ਨਸ ਨੇ ਉਹ 'ਚ ਸਾਰੇ ਜਿਹੜੇ ਅਪਰਾਧੀ ਨੇ ਉਹਨਾਂ ਦਾ ਜ਼ਿਕਰ ਆਉਂਦਾ ਜਿਹਦੇ 'ਚ ਗੁਰਸੇਵਕ ਸਿੰਘ ਬੱਲ ਦਾ ਵੀ ਆਉਂਦਾ ਔਰ ਇਹਦੇ 'ਚ ਇੱਕ ਪੁਆਇੰਟ ਐਸਾ ਆਉਂਦਾ ਜਿਹੜਾ ਪੇਜ ਨੰਬਰ 7 ਹੈ ਇਹਦੇ 'ਚ ਦੱਸਿਆ ਗਿਆ ਕਿ ਇਹ ਜਿਹੜਾ ਅਪਰਾਧਿਕ ਨੈਟਵਰਕ ਹੈ ਇਹ ਲੋਕਾਂ ਵਿੱਚ ਡਰ ਫੈਲਾਉਣ ਲਈ ਕਿਵੇਂ ਕੰਮ ਕਰਦਾ ਸੀ ਔਰ ਡਰ ਜਿਹੜਾ ਫੈਲਾਣਾ ਇਹ ਜਿਹੜੇ ਕ੍ਰਿਮੀਨਲ ਨੈਟਵਰਕਸ ਹੁੰਦੇ ਆ ਇਹਨਾਂ ਦੀ ਕੀ ਹੁੰਦੀ ਹੈ ਔਰ ਡਰ ਬਣਾਉਣ ਵਾਸਤੇ ਜਿਹੜਾ ਇਹਨਾਂ ਨੇ ਸਹਾਰਾ ਲਿੱਤਾ ਉਹ 'ਚ ਇੱਕ ਵੱਡਾ ਰੋਲ ਦ ਡਰਟੀ ਨਿਊਜ਼ ਔਰ ਗੁਰਸੇਵਕ ਸਿੰਘ ਬੱਲ ਜਿਹੜਾ ਉਹਦਾ ਜਾਪਦਾ ਉਹ ਕਿਸ ਤਰੀਕੇ ਨਾਲ ਜਿਹੜਾ ਪੰਨਾ ਨੰਬਰ 7 ਹੈ ਪੇਜ ਨੰਬਰ 7 ਹੈ ਇਹਦੇ ਤੇ ਸਪਸ਼ਟ ਤੌਰ ਤੇ ਲਿਖਿਆ ਗਿਆ ਇਹਦੇ ਮੀਨਸ ਐਂਡ ਮੈਥਡਸ ਆਫ ਦ ਕ੍ਰਿਮੀਨਲ ਐਂਟਰਪ੍ਰਾਈਜ਼ ਇਹ ਚੱਕਿਆ ਗਿਆ ਕਿ ਮੈਂਬਰ ਐਂਡ ਐਸੋਸੀਏਟਸ of the wedding criminal enterprise promoted a climate of fear through acts of violence and threats to commit acts of violence ਯਾਨੀ ਕਿ ਇਹਨੂੰ ਪ੍ਰਮੋਟ ਕਰਨ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਪੂਰਾ ਨੈਟਵਰਕ ਸੀ ਇੱਕ ਡਰ ਦਾ ਮਾਹੌਲ ਪੈਦਾ ਕਰਦਾ ਹੈ ਵਾਇਲੈਂਸ ਦਾ ਥ੍ਰੈਟ ਕਰਨ ਦਾ ਵਾਇਲੈਂਸ ਦੇ ਐਕਟ ਜਿਹੜੇ ਕਮਿਟ ਕਰਨ ਦਾ ਲੇਕਿਨ ਜਦੋਂ ਕੋਈ ਐਕਟ ਕੀਤਾ ਜਾਂਦਾ ਉਹ ਦਿਖਾਇਆ ਕਿੱਥੇ ਜਾਂਦਾ ਉਹ ਪ੍ਰਮੋਟ ਕਿਸ ਤਰੀਕੇ ਨਾਲ ਕੀਤਾ ਜਾਂਦਾ ਕਿਹੜੇ ਤਰੀਕੇ ਨਾਲ ਉਹਨੂੰ ਦਿਖਾ ਕੇ ਆਮ ਲੋਕਾਂ ਦੇ ਵਿੱਚ ਡਰ ਪਾਇਆ ਜਾਂਦਾ। ਹੁਣ ਬੱਲ ਇਹਦੇ 'ਚ ਕਰਦਾ ਕੀ ਸੀ ਜਿਵੇਂ ਮੈਂ ਦੱਸਿਆ ਕਿ ਇੱਕ ਸਿਗਨੀਫੀਕੈਂਟ ਅਮਾਊਂਟ ਦੀ ਗੱਲ ਇਹ 'ਚ ਹੁੰਦੀ ਹੈ। ਇਸ ਇੰਡਾਈਟਮੈਂਟ ਦੇ ਮੁਤਾਬਿਕ ਬੱਲ ਇੱਕ ਕੈਨੇਡੀਅਨ ਅਰਬਨ ਨਿਊਜ਼ ਆਊਟਲੈਟ ਜਿਹਨੂੰ ਦ ਡਰਟੀ ਨਿਊਜ਼ ਕਿਹਾ ਜਾਂਦਾ ਉਹ ਚਲਾਉਂਦਾ ਸੀ ਔਰ ਹਾਲਾਂਕਿ ਹੁਣ ਇਹ ਜਿਹੜੀ ਵੈਬਸਾਈਟ ਹੈ ਇਹਨੂੰ US ਅਥਾਰਟੀਜ਼ ਨੇ ਸੀਜ਼ ਕਰ ਦਿੱਤਾ ਬੰਦ ਕਰ ਦਿੱਤਾ ਹੋਇਆ ਔਰ ਇਹਦੇ 'ਤੇ ਰੂਟੀਨਲੀ ਜਿਹੜੀਆਂ ਕੁਝ ਫੋਟੋਗ੍ਰਾਫਸ ਕ੍ਰਾਈਮ ਸੀਨਸ ਕ੍ਰਾਈਮ ਫਿਗਰਸ ਜਿਹੜੀਆਂ ਵੱਡੀਆਂ ਉਹਨਾਂ ਦੀਆਂ ਪ੍ਰੋਫਾਈਲਸ ਇਹ ਦਿਖਾਈਆਂ ਜਾਂਦੀਆਂ ਸੀ। US ਪ੍ਰੋਸੀਕਿਊਟਰਸ ਨੇ ਇਹਦੇ 'ਚ
ਜਿਹੜੇ ਮਿਸਟਰ ਬੱਲ ਨੇ, ਗੁਰਸੇਵਕ ਸਿੰਘ ਬੱਲ, ਇਹਨਾਂ ਦੇ ਉੱਤੇ ਦੋਸ਼ ਇਹ ਲਾਇਆ ਕਿ ਇਹਨਾਂ ਨੇ $10,000 ਦੀ ਪੇਮੈਂਟ ਜਿਹੜੀ ਹੈ ਉਹ ਜੇਮਸ ਰਾਇਨ ਵੈਡਿੰਗ ਦੇ ਇੱਕ ਐਸੋਸੀਏਟ ਕੋਲੋਂ ਲਈ। ਕਾਹਦੇ ਲਈ ਲਈ? ਇਸ ਕਰਕੇ ਲਈ ਕਿ FBI ਦਾ ਇੱਕ ਬਹੁਤ ਮਹੱਤਵਪੂਰਨ ਵਿਟਨੈਸ ਸੀ, ਇੱਕ ਚਸ਼ਮਦੀਦ ਸੀ, ਜਿਹਦੀ ਫੋਟੋ ਬੱਲ ਦੇ ਵੱਲੋਂ ਇਸ ਵੈਬਸਾਈਟ ਦੇ ਉੱਤੇ ਪੋਸਟ ਕਰ ਦਿੱਤੀ ਗਈ, ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਵੀ ਪੋਸਟ ਕਰ ਦਿੱਤੀ ਗਈ, ਤਾਂ ਕਿ ਕਿਉਂਕਿ ਇਹ ਜਿਹੜਾ FBI ਦਾ ਵਿਟਨੈਸ ਸੀ, ਇਹਨੂੰ ਇਹਦਾ ਪਤਾ ਨਹੀਂ ਸੀ ਲੱਗ ਰਿਹਾ ਕਿਸੇ ਅਪਰਾਧੀ ਨੂੰ, ਕਿਉਂਕਿ ਇਹ ਬੜਾ ਮਹੱਤਵਪੂਰਨ ਵਿਟਨੈਸ ਸੀ। ਔਰ ਇਹਦੇ 'ਚ ਜਿਹੜਾ ਉਹ ਵਕੀਲ ਦੀ ਵੀ ਗੱਲ ਆਉਂਦੀ ਹੈ, ਦੀਪਕ ਦੀ, ਉਸ ਦੇ ਬਾਰੇ ਵੀ ਕਿਹਾ ਜਾਂਦਾ ਕਿ ਉਹਦੇ ਵੱਲੋਂ ਵੀ ਇਹ ਸਲਾਹ ਜਿਹੜੀ ਦਿੱਤੀ ਗਈ ਸੀ ਕਿ ਤੂੰ ਇਸ ਵਿਟਨੈਸ ਨੂੰ ਹੀ ਮਾਰ ਦੇ, ਜੇਮਸ ਵੈਡਿੰਗ ਨੂੰ ਕਿਹਾ ਗਿਆ ਸੀ, ਤਾਂ ਕਿ ਤੇਰੀ ਐਕਸਟ੍ਰਾਡੀਸ਼ਨ ਜਿਹੜੀ ਆ ਉਹ ਨਾ ਹੋ ਸਕੇ, ਕਿਉਂਕਿ ਇਸ ਵਕਤ ਹੈਗਾ ਉਹ ਕੈਨੇਡੀਅਨ ਨਾਗਰਿਕ ਹੈ ਜਿਹੜਾ ਜੇਮਸ ਵੈਡਿੰਗ ਹੈ। ਇਸੇ ਤਰੀਕੇ ਨਾਲ ਗੁਰਸੇਵਕ ਬੱਲ ਇਹ ਵੀ ਕੈਨੇਡੀਅਨ ਨਾਗਰਿਕ ਹੈ, ਲੇਕਿਨ ਜੇਮਸ ਰਾਇਨ ਵੈਡਿੰਗ ਇਸ ਵੇਲੇ ਦੱਸਿਆ ਜਾਂਦਾ ਕਿ ਮੈਕਸੀਕੋ ਦੇ ਵਿੱਚ ਹੈ। ਸੋ ਮੈਕਸੀਕੋ ਤੋਂ ਉਹਦੀ ਐਕਸਟ੍ਰਾਡੀਸ਼ਨ ਨਾ ਹੋਵੇ, ਇਸ ਕਰਕੇ ਇਹ ਸਲਾਹ ਦਿੱਤੀ ਗਈ ਕਿ ਤੂੰ ਉਸ ਜਿਹੜਾ ਕੀ ਵਿਟਨੈਸ ਅੱਗੇ ਚੱਲ ਕੇ ਮੈਂ ਉਹਦਾ ਨਾਮ ਵੀ ਦੱਸਦਾ ਕਿ ਉਹਨੂੰ ਮਰਵਾ ਦੇ। ਔਰ ਕਿਉਂਕਿ ਉਹਦੀ ਕੋਈ ਥਾਂ ਲੋਕੇਸ਼ਨ ਨਹੀਂ ਸੀ ਪਤਾ ਲੱਗ ਰਹੀ, ਸੋ ਉਹਦੇ 'ਚ ਬੱਲ ਨੇ ਸਹਿਯੋਗ ਕੀਤਾ, $10,000 ਲਿਆ ਔਰ ਉਹਦੀ ਜਿਹੜੀ ਤਸਵੀਰ ਸੀ ਉਹ ਆਪਣੇ ਮੀਡੀਆ ਦੇ ਉੱਤੇ ਉਹ ਪੋਸਟ ਕਰਤੀ ਔਰ ਇਹ ਪੋਸਟ ਕੀਤੀ ਕਿ ਉਹਨੂੰ ਲੋਕੇਟ ਕੀਤਾ ਜਾ ਸਕੇ। ਜਿਹੜੇ ਐਂਟਰਪ੍ਰਾਈਜ਼ ਦੇ ਮੈਂਬਰਸ ਨੇ ਵੱਖੋ ਵੱਖਰੀਆਂ ਥਾਵਾਂ 'ਤੇ ਫੈਲੇ ਹੋਏ, ਉਹਨਾਂ ਦੇ ਐਸੋਸੀਏਟ ਨੇ, ਤਾਂ ਕਿ ਉਹਨੂੰ ਲੱਭਿਆ ਜਾ ਸਕੇ ਔਰ ਉਹਨੂੰ ਮਾਰਿਆ ਜਾ ਸਕੇ। ਇਸ ਇੰਡਾਈਟਮੈਂਟ ਦੇ ਵਿੱਚ ਇਹ ਵੀ ਕਿਹਾ ਗਿਆ ਕਥਿਤ ਤੌਰ 'ਤੇ, ਕਹਿੰਦੇ ਬੱਲ ਜਿਹੜਾ ਉਹ ਅਗਰੀ ਕਰ ਗਿਆ ਕਿ ਮੈਂ ਚੁੱਪ ਰਹੂੰਗਾ, ਨਾ ਉਹ ਵੈਡਿੰਗ ਬਾਰੇ ਦੱਸੂੰਗਾ, ਅਤੇ ਨਾ ਹੀ ਜਿਹੜਾ ਵੈਡਿੰਗ ਤੋਂ 2 ਨੰਬਰ ਦਾ ਬੰਦਾ, ਯਾਨੀ ਕਿ ਵੈਡਿੰਗ ਤੋਂ ਬਾਅਦ ਜਿਹੜਾ ਸੈਕੰਡ ਇਨ ਕਮਾਂਡ ਸੀ, ਉਹਦਾ ਨਾਂ ਸੀ, ਉਹ ਵੀ ਕੈਨੇਡੀਅਨ ਵਿਅਕਤੀ, ਐਂਡਰੂ ਕਲਾਰਕ, ਅਤੇ ਮੈਂ ਉਹਦਾ ਨਾਮ ਹੀ ਨਹੀਂ ਲਾਂਗਾ। ਐਂਡਰੂ ਕਲਾਰਕ ਨਹੀਂ ਦੱਸਿਆ ਜਾਂਦਾ ਕਿ ਇਹਨੂੰ ਇਹਦੇ 'ਚ ਪੈਸੇ ਜਿਹੜੇ ਆ ਉਹ ਦਿੱਤੇ ਆ। ਔਰ ਇਹਦੇ 'ਚ ਖਾਸ ਤੌਰ ਦੇ ਉੱਤੇ ਦੱਸਿਆ ਜਾਂਦਾ ਕਿ ਜਿਹੜਾ ਇਹ ਮੈਂ CBC ਨਿਊਜ਼ ਦਾ ਹਵਾਲਾ ਦਿੱਤਾ, ਇਹਨਾਂ ਨੇ ਵੀ ਕਿਹਾ, ਕਹਿੰਦੇ ਕਿ ਇਹਨਾਂ ਨੇ ਇਹਦੇ ਨਾਲ ਜਿਹੜਾ ਕੰਟੈਕਟ ਕੀਤਾ, ਇਹਨਾਂ ਦੇ ਇੱਕ ਰਿਪੋਰਟਰ ਨੇ ਡਰਟੀ ਨਿਊਜ਼ ਦੇ ਨਾਲ ਜੂਨ ਦੇ ਮਹੀਨੇ ਦੇ ਵਿੱਚ, ਇਸੇ ਇਹਨਾਂ ਦੇ ਐਕਸ ਅਕਾਊਂਟ ਦੇ ਉੱਤੇ, ਜਿਹੜਾ ਜਿਹਨੂੰ ਪਹਿਲਾਂ ਟਵਿੱਟਰ ਕਿਹਾ ਜਾਂਦਾ ਸੀ, ਇਹ 'ਚ ਇਹਨੇ ਇੱਕ ਸ਼ਾਰਟ ਵੀਡੀਓ, ਜਿਹੜਾ ਛੋਟਾ ਜਿਹਾ ਵੀਡੀਓ ਜਿਹੜਾ ਪਾਇਆ, ਜਿਹਦੇ 'ਚ ਤੁਸੀਂ $20 ਦੇ, $50 ਦੇ ਜਿਹੜੇ ਬਿਲਸ ਨੇ, ਯਾਨੀ ਕਿ ਨੋਟ ਨੇ, ਕਰੰਸੀ ਹੈ, ਉਹਦੇ ਥੱਦੇ ਦੇਖ ਸਕਦੇ ਹੋ, ਸਟੈਕ ਦੇਖ ਸਕਦੇ ਹੋ। ਇੱਕ ਸ਼ੈਂਪੇਨ ਦੀ ਬੋਟਲ ਹੈ ਔਰ ਇਹਦਾ ਕੈਪਸ਼ਨ ਲਿਖਿਆ ਹੋਇਆ ਇਸ ਦੇ ਵਿੱਚ ਹੀ, ਜਿਹੜੀ ਗੁਰਸੇਵਕ ਬੱਲ ਦੀ ਵੱਲੋਂ ਕਥਿਤ ਤੌਰ 'ਤੇ ਆਪਰੇਟ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਅਕਾਊਂਟ ਸੀ, ਇਹ 'ਚ ਇਹ ਲਿਖਿਆ ਗਿਆ, ਰਾਇਨ ਜੇਮਸ ਵੈਡਿੰਗ AKA snowboarder pays his TPs very well, really well। ਇਹ TPs ਕੌਣ ਹੈ? ਧਿਆਨ ਨਾਲ ਸੁਣਨ ਵਾਲੀ ਗੱਲ ਹੈ ਕਿ TP ਇੱਕ ਐਬਰੀਵੀਏਸ਼ਨ ਹੈ, ਜਿਹੜਾ US ਦੀ ਕੋਰਟ ਡਾਕੂਮੈਂਟਸ ਦੇ ਵਿੱਚ ਦੱਸਿਆ ਗਿਆ ਕਿ ਇਹਦਾ ਮਤਲਬ ਕੀ ਹੈ। TP ਕੀ ਹੈ? TP ਹੈਗਾ ਕੈਨੇਡੀਅਨ ਡਰੱਗ ਟਰਾਂਸਪੋਰਟੇਸ਼ਨ ਨੈਟਵਰਕ। ਇਹ ਟਰਾਂਸਪੋਰਟੇਸ਼ਨ ਨੈਟਵਰਕ ਕੌਣ ਚਲਾਉਂਦਾ? ਦੂਜੇ ਸ਼ਬਦਾਂ 'ਚ, ਜਿਹੜੇ ਟਰੱਕਰਸ ਨੇ, ਜਿਹੜੇ ਕੋਕੇਨ ਸਮਗਲ ਕਰਦੇ ਰਹੇ ਆ, ਕਿਹਦੇ ਵਾਸਤੇ? ਜੇਮਸ ਰਾਇਨ ਵੈਡਿੰਗ ਵਾਸਤੇ, ਇਸ ਐਂਟਰਪ੍ਰਾਈਜ਼ ਦਾ ਹਿੱਸਾ ਰਹੇ ਆ। ਉਹ 'ਚ ਪੰਜਾਬੀ ਮੂਲ ਦੇ ਵੀ ਕਈ ਹੈ। ਮੈਂ ਤਸਵੀਰ ਵੀ ਤੁਹਾਨੂੰ ਦਿਖਾ ਦਿੰਦਾ ਜਿਹੜੀ ਲੱਗੀ ਸੀ, ਜਿਹਦੇ 'ਚ ਉਹਨਾਂ ਨੇ ਆਪਣੀਆਂ ਗੁਨਾਹ ਜਿਹੜੇ ਆ ਉਹ ਕਬੂਲ ਵੀ ਕੀਤੇ ਕਿ ਉਹ ਜੇਮਸ ਰਾਇਨ ਵੈਡਿੰਗ ਦੇ ਇਸ ਕੋਕੇਨ ਨੈਟਵਰਕ ਦਾ ਹਿੱਸਾ ਰਹੇ। ਸੋ ਇਹ TPs ਦਾ ਜ਼ਿਕਰ ਇਹਦੇ ਵਿੱਚ ਆਉਂਦਾ। ਹੋ ਸਕਦਾ ਕਿ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਹ 'ਚ ਬਹੁਤ ਸਾਰੇ ਜਿਨ੍ਹਾਂ ਨੇ ਕੋਕੇਨ ਕਿਤੇ ਸਮਗਲ ਕੀਤੀ ਹੋਵੇ, ਉਹਨਾਂ ਦੇ ਹੋਰਾਂ ਦੇ ਵੀ ਸ਼ਾਇਦ ਜਿਹੜੀ ਧਰ ਪਕੜ ਆ ਉਹ ਹੋ ਜਾਣੀ ਛੇਤੀ, ਜਿਸ ਤਰੀਕੇ ਨਾਲ ਲੱਗ ਰਿਹਾ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ। ਲੇਕਿਨ ਇਹਦੇ 'ਚ ਸਾਫ਼ ਤੌਰ 'ਤੇ ਜ਼ਿਕਰ ਕੀਤਾ ਗਿਆ ਔਰ ਇਹ ਜਿਹੜੀ ਐਕਸ ਅਕਾਊਂਟ ਦੇ ਉੱਤੇ, ਦ ਡਰਟੀ ਨਿਊਜ਼ ਦੇ ਨਾਲ ਜੁੜੇ ਹੋਏ ਐਕਸ ਅਕਾਊਂਟ ਦੇ ਉੱਤੇ ਇਹ ਚੀਜ਼ ਪਾਈ ਗਈ, ਥੱਦੇ ਦਿਖਾ ਕੇ ਨੋਟਾਂ ਦੇ ਇੱਕ ਸ਼ੈਂਪੇਨ ਦੀ ਬੋਟਲ ਦਿਖਾ ਕੇ, ਔਰ ਇਹ ਕਿਹਾ ਗਿਆ ਕਿ ਰਾਇਨ ਜੇਮਸ ਵੈਡਿੰਗ AKA also known as snowboarder pays his TPs really well। TPs once again ਜਿਹੜੇ ਟਰਾਂਸਪੋਰਟੇਸ਼ਨ ਨੈਟਵਰਕ ਹੈ, ਯਾਨੀ ਕਿ ਟਰੱਕਰਸ ਨੇ। ਹੁਣ ਇਹਦੇ 'ਚ ਜਿਹੜੀ ਇਹ ਗੱਲ ਕਹੀ ਗਈ ਹੈ, ਸੋਸ਼ਲ ਮੀਡੀਆ ਪੋਸਟ ਇਹ ਵੀ ਕਿਹਾ ਗਿਆ, ਕਹਿੰਦੇ ਦੇਰ ਇਜ਼ ਅ ਰੀਜ਼ਨ ਵਾਈ ਇਟਸ ਸੋ ਈਜ਼ੀ ਫॉर snowboarder ਟੂ ਇੰਪਲੋਏ ਨਿਊ ਡਰਾਈਵਰਸ ਐਂਡ ਟਰੱਕਰਸ। ਕਹਿੰਦੇ ਕਿ ਆਹ ਇੱਕ ਰੀਜ਼ਨ ਹੈ, ਕਿਉਂਕਿ ਨੋਟ ਜਿਹੜੇ ਦਿਖਾਏ ਗਏ ਕਿ ਜਿਹੜਾ ਬੜਾ ਆਸਾਨ ਕਰ ਦਿੰਦਾ ਸਨੋਬੋਰਡਰ ਦੇ ਵਾਸਤੇ। ਸਨੋਬੋਰਡਰ ਕਿਹਨੂੰ ਕਿਹਾ ਜਾ ਰਿਹਾ? ਜੇਮਸ ਰਾਇਨ ਵੈਡਿੰਗ ਨੂੰ, ਕਿ ਉਹ ਨਵੇਂ ਟਰੱਕਰਸ, ਨਵੇਂ ਡਰਾਈਵਰ, ਉਹਨਾਂ ਨੂੰ ਆਪਣੇ ਨਾਲ ਜੋੜ ਸਕੇ, ਇੰਪਲੋਏ ਕਰ ਸਕੇ। ਹੁਣ ਜਿਹੜਾ ਇਹ ਗੁਰਸੇਵਕ ਸਿੰਘ ਬੱਲ ਹੈ, ਇਹਨੂੰ ਇਹਦੇ ਵਿੱਚ ਇਸ ਪੂਰਾ ਜਿਹੜਾ ਇਹ ਇੰਡਾਈਟਮੈਂਟ ਇਹਦੇ ਵਿੱਚ ਇਹਨੂੰ ਕੰਸੀਡਰ ਕੀ ਕੀਤਾ ਗਿਆ? ਅ ਮੈਂਬਰ ਐਂਡ ਐਸੋਸੀਏਟ ਆਫ ਵੈਡਿੰਗ ਕ੍ਰਿਮੀਨਲ ਐਂਟਰਪ੍ਰਾਈਜ਼। ਇਸੇ ਇੰਡਾਈਟਮੈਂਟ ਦੇ ਵਿੱਚ ਇਹ ਗੱਲ ਕਹੀ ਗਈ ਹੈ। ਇਹ ਤੇ ਦੋਸ਼ ਉਹ ਵਿਕਟਮ A, ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ, ਉਹਦੀ ਫੋਟੋ ਜਿਹੜੀ ਦਿਖਾਈ ਗਈ। ਔਰ US ਦੇ ਅਟਾਰਨੀ ਜਨਰਲ ਪੈਮ ਬੌਂਡੀ ਨੇ ਇਹ ਗੱਲ ਜਿਹੜੀ ਹੈ ਇਹ ਸਾਫ਼ ਕੀਤੀ ਕਿ ਵੈਡਿੰਗ ਨੇ ਡਰਟੀ ਨਿਊਜ਼
ਅਦਾਰਾ ਜਿਹੜਾ ਇਹਨੂੰ ਯੂਜ਼ ਕੀਤਾ ਟੂ ਪੋਸਟ ਦ ਫੋਟੋਗ੍ਰਾਫ ਆਫ ਵਿਟਨੈਸ ਐਂਡ ਹਿਜ਼ ਵਾਈਫ, ਉਹਦੀ ਧਰਮ ਪਤਨੀ ਦੀ ਵੀ, ਇਨ ਆਰਡਰ ਟੂ ਲੋਕੇਟ ਹਿਮ ਵਿਚ ਅਲਟੀਮੇਟਲੀ ਸਕਸੀਡਡ, ਜਿਹਦੇ 'ਚ ਉਹਨੂੰ ਲੱਭ ਵੀ ਲਿਆ ਗਿਆ ਬਾਅਦ ਦੇ ਵਿੱਚ ਔਰ ਉਹਨੂੰ ਗੋਲੀਆਂ ਮਾਰ ਕੇ ਖਤਮ ਵੀ ਕਰ ਦਿੱਤਾ ਗਿਆ। Wedding is also accused of murdering a federal witness after he was indicted in 2024. He used a Canadian website called The Dirty News to post photographs of the witness and his wife in order to locate him, which ultimately succeeded. ਇਸ ਇੰਡਾਈਟਮੈਂਟ ਦੇ ਵਿੱਚ ਇਸ ਜਿਹੜਾ ਵਿਕਟਮ ਹੈ ਜਿਹਨੂੰ ਮਾਰਿਆ ਗਿਆ, ਜਿਹੜਾ ਕੀ ਵਿਟਨੈਸ ਸੀ, ਇਹਦੇ ਨਾਂ ਦਾ ਜ਼ਿਕਰ ਨਹੀਂ ਆਉਂਦਾ। ਇਹਨੂੰ ਵਿਕਟਮ ਇਹ ਕਹਿ ਕੇ ਬੁਲਾਇਆ ਗਿਆ, ਇਸ ਵਿਟਨੈਸ ਨੂੰ ਵਿਕਟਮ ਇਹ ਕਹਿ ਕੇ ਸੱਦਿਆ ਗਿਆ। ਲੇਕਿਨ ਓਨਟਾਰੀਓ ਕੋਰਟ ਡਾਕੂਮੈਂਟ ਜਿਹੜੇ ਹੈ ਉਹਨਾਂ ਦੇ ਵਿੱਚ ਇਸ ਦਾ ਨਾਂ ਜਿਹੜਾ ਉਹ ਆਉਂਦਾ ਜੋਨਾਥਨ ਐਸਬੀਡੋ ਗਾਰਸੀਆ, ਇੱਕ ਕੈਨੇਡੀਅਨ ਕੋਲੰਬੀਅਨ ਡਰੱਗ ਟ੍ਰੈਫਿਕਰ ਹੀ ਸੀ, ਜਿਹੜਾ ਸ਼ਾਇਦ ਪਹਿਲਾਂ ਇਹਦੇ ਨਾਲ ਜੁੜਿਆ ਹੋਇਆ ਸੀ। ਇਹ ਟੈਕਸਸ ਦੇ ਜੇਲ੍ਹ ਦੇ ਵਿੱਚ ਸੀ ਉਸੇ ਟਾਈਮ ਜਦੋਂ ਜੇਮਸ ਰਾਇਨ ਵੈਡਿੰਗ ਵੀ ਉੱਥੇ ਸੀ, ਔਰ ਇੱਕ ਬੜਾ ਕੋਆਪਰੇਟ ਕਰ ਰਿਹਾ ਸੀ ਇਹ ਵਿਟਨੈਸ ਜਿਹੜਾ। ਔਰ ਇਹਨੇ ਦਸੰਬਰ 2023 ਦੇ ਵਿੱਚ ਅਗਰੀ ਕੀਤਾ ਸੀ FBI ਨੂੰ ਕਿ ਇਹ ਵੈਡਿੰਗ ਦੇ ਨੈਟਵਰਕ ਦੀਆਂ ਕਈ ਜਾਣਕਾਰੀਆਂ ਦੇਗਾ। ਕੋਰਟ ਦੇ ਰੈਕਡ ਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਜਿਹੜਾ ਇਹ ਇਨਫੋਰਮੈਂਟ ਬਣ ਗਿਆ ਸੀ, ਇਹਨੇ ਬਾਅਦ ਦੇ ਵਿੱਚ ਇਨਵੈਸਟੀਗੇਟਰਸ ਨੂੰ, ਜਿਹੜਾ ਇਹ ਡਰੱਗ ਰਿੰਗ ਸੀ, ਇਹਦੀਆਂ ਜਿਹੜੀਆਂ ਕੁਝ ਇਨਕ੍ਰਿਪਟਡ ਚੈਟ ਸੀ, ਸੀਕ੍ਰੇਟ ਮੈਸੇਜ ਸੀ, ਉਹ ਵੀ ਜਿਹੜੇ ਦੇਣੇ ਸ਼ੁਰੂ ਕਰ ਦਿੱਤੇ। ਔਰ ਇਹ ਇੱਕ ਖਤਰਾ ਬਣ ਗਿਆ ਸੀ ਬਹੁਤ ਵੱਡਾ ਜੇਮਸ ਰਾਇਨ ਵੈਡਿੰਗ ਵਾਸਤੇ, ਉਹਦੇ ਇਸ ਪੂਰੇ ਐਂਟਰਪ੍ਰਾਈਜ਼ ਵਾਸਤੇ ਜਿਹਦਾ ਗੁਰਸੇਵਕ ਸਿੰਘ ਬੱਲ ਇੱਕ ਹਿੱਸਾ ਸੀ। ਔਰ ਕਈ ਜਿਹੜੇ TPs ਸੋ ਕਾਲਡ, ਜਿਹੜੇ ਇਹਦੇ 'ਚ ਇੰਡਾਈਟਮੈਂਟ 'ਚ ਕਹੇ ਗਏ ਆ, ਟਰੱਕਰ ਜਿਹੜੇ ਇਸ ਕੋਕੇਨ ਸਮਗਲ ਕਰਨ ਦੇ ਇਸ ਪੂਰੇ ਨੈਟਵਰਕ, ਇਸ ਐਂਟਰਪ੍ਰਾਈਜ਼ ਦਾ ਹਿੱਸਾ ਰਹੇ, ਉਹਨਾਂ ਵਾਸਤੇ ਖਤਰਾ ਬਣ ਗਿਆ ਸੀ। ਔਰ 5 ਨਵੰਬਰ 2024 ਨੂੰ ਇਹਦੀ ਤਸਵੀਰ ਜਿਹੜੀ ਹੈ, ਇਹਦੀ ਫੋਟੋ ਜਿਹੜੀ ਹੈ ਇਸ ਵਿਅਕਤੀ ਦੀ ਜਿਹਦਾ ਮੈਂ ਜ਼ਿਕਰ ਕੀਤਾ, ਇਹਦੀ ਤਸਵੀਰ ਗੁਰਸੇਵਕ ਸਿੰਘ ਬਾਲ ਨੇ ਇੰਸਟਾਗ੍ਰਾਮ ਦੇ ਉੱਤੇ ਪੋਸਟ ਕੀਤੀ। ਔਰ ਕੀ ਲਿਖਿਆ ਇਹਦੇ ਵੱਲੋਂ? ਲਿਖਿਆ ਗਿਆ ਕਿ ਦਿਸ ਗਾਏ ਸਿੰਗਲ ਹੈਂਡਡਲੀ ratted out one of the strongest underworld network that this world has seen. ਇਹ ਕੋਟ ਅਨ ਕੋਟ ਇਹੀ ਚੀਜ਼ ਲਿਖੀ ਗਈ, ਯਾਨੀ ਕਿ ਜੇ ਦੂਜੇ ਸ਼ਬਦਾਂ 'ਚ ਦੱਸੀਏ ਤਾਂ ਇਹਦੇ ਵੱਲੋਂ ਜਿਹੜਾ ਮਿਸਟਰ ਗਾਰਸੀਆ ਦੇ ਵਾਸਤੇ, ਔਰ ਤਸਵੀਰ ਪਾ ਕੇ ਉਹਦੀ ਧਰਮ ਪਤਨੀ ਦੇ ਨਾਲ ਲਿਖਿਆ ਗਿਆ ਕਿ ਇਹ ਉਹ ਵਿਅਕਤੀ ਹੈ ਜਿਹਨੇ ਸਿੰਗਲ ਹੈਂਡਡਲੀ, ਯਾਨੀ ਕਿ ਇਕੱਲੇ ਨਹੀਂ, ਰੈਟਡ ਆਊਟ, ਇਹ ਇੱਕ ਸ਼ਬਦ ਜਿਹੜੀ ਇੱਕ ਟਰਮ ਵਰਡ ਦਿੱਤੀ ਜਾਂਦੀ ਹੈ ਕਿ ਜਿਹੜੇ ਸਨਿਚ ਕਹਿ ਦਿੱਤਾ ਜਾਂਦਾ ਹੈ, ਰੈਟ ਕਹਿ ਦਿੱਤਾ ਜਾਂਦਾ ਹੈ, ਜਿਹੜੇ ਇਸ ਗਰੁੱਪ 'ਚੋਂ ਬਾਹਰ ਆ ਕੇ ਉਹਨਾਂ ਦੇ ਖਿਲਾਫ ਜਿਹੜੇ ਖੜ੍ਹ ਜਾਂਦੇ ਆ। ਔਰ ਇਹ ਕਿਹਾ ਗਿਆ ਕਿ ਇਹ ਉਹ ਸਿੰਗਲ ਹੈਂਡ, ਇਹ ਉਹ ਵਿਅਕਤੀ ਹੈ ਜਿਹਨੇ ਇਕੱਲੇ ਨਹੀਂ, ਇੱਕ ਅੰਡਰਵਰਲਡ, ਸਭ ਤੋਂ ਸਟਰੋਂਗੈਸਟ, ਸਭ ਤੋਂ ਤਾਕਤਵਰ ਜਿਹੜਾ ਅੰਡਰਵਰਲਡ ਦਾ ਨੈਟਵਰਕ ਹੈ ਇਸ ਦੁਨੀਆ ਦੇ ਵਿੱਚ, ਜਿਹੜਾ ਕਿਸੇ ਨੇ ਨਹੀਂ ਦੇਖਿਆ, ਉਹਨੂੰ ਇਕੱਲੇ ਨਹੀਂ ਇਸ ਵੇਲੇ ਜਿਹੜਾ ਉਹ ਨਿਸ਼ਾਨੇ ਦੇ ਉੱਤੇ ਲਿਆਂਦਾ। ਇਹ ਜੇ ਇਹਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਔਰ ਨਾਲ ਦੇ ਨਾਲ ਇਹਨੇ ਲਿਖਿਆ ਕੋਟ ਅਨ ਕੋਟ, ਕਹਿੰਦਾ ਗੁੱਡ ਚਾਂਸ ਹੀ ਵਿਲ ਨੈਵਰ ਬੀ ਫਾਊਂਡ ਅਗੇਨ, ਇਹਦੇ ਵੱਲੋਂ ਲਿਖਿਆ ਗਿਆ। ਜਦੋਂ ਇਹਦੇ ਵੱਲੋਂ ਇਹ 5 ਨਵੰਬਰ 2024 ਨੂੰ ਤਸਵੀਰ ਪੋਸਟ ਕਰ ਦਿੱਤੀ ਗਈ, 31 ਜਨਵਰੀ 2025 ਨੂੰ ਕੋਲੰਬੀਆ ਦੇ ਮੈਡਲਿਨ ਦੇ ਵਿੱਚ 3 ਮਹੀਨਿਆਂ ਦੇ ਅੰਦਰ ਅੰਦਰ ਹੀ ਜਿਹੜਾ ਇਹ ਐਸਬੀਡੋ ਗਾਰਸੀਆ, ਇਹਦੇ ਸਿਰ 'ਚ 5 ਵਾਰ ਗੋਲੀਆਂ ਮਾਰੀਆਂ ਗਈਆਂ, ਸਿਰ ਦੇ ਵਿੱਚ ਹੈਡਸ਼ਾਟ। ਔਰ ਕੋਰਟ ਡਾਕੂਮੈਂਟ ਜਿਹੜੇ ਓਨਟਾਰੀਓ ਸੁਪਰੀਮ ਕੋਰਟ ਆਫ ਜਸਟਿਸ ਦੇ ਵੱਲੋਂ ਰਿਵਿਊ ਕੀਤੇ ਗਏ, ਦੇ ਵੱਲੋਂ ਜਿਹੜੇ ਪੇਸ਼ ਕੀਤੇ ਗਏ, ਇਹਨਾਂ ਨੂੰ ਇਸੇ ਨਿਊਜ਼ ਅਦਾਰੇ ਨੇ ਰਿਵਿਊ ਵੀ ਕੀਤਾ। ਔਰ ਬਾਅਦ ਦੇ ਵਿੱਚ ਜਿਹੜੀਆਂ ਕੁਝ ਗੱਲਾਂ ਬਾਤਾਂ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਕਿ ਕਿਵੇਂ ਅੰਡਰ ਕਵਰ RCMP ਨੇ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਬਾਲ ਨੂੰ ਵਾਇਆ ਇੰਸਟਾਗ੍ਰਾਮ, ਇਸ ਇਨਵੈਸਟੀਗੇਸ਼ਨ ਦਾ ਹਿੱਸਾ ਬਣ ਕੇ, ਉਹਦਾ ਵੀ ਜ਼ਿਕਰ ਜਿਹੜਾ ਇਹਦੇ ਵਿੱਚ ਆਉਂਦਾ ਕਿ ਇਸ ਤਰੀਕੇ ਨਾਲ 10,000 ਦੀ ਜਿਹੜੀ ਉਹ ਪੇਮੈਂਟ ਇਹਨੂੰ ਹੋਈ। ਉਹ ਦੱਸਿਆ ਜਾਂਦਾ ਕਿ ਕ੍ਰਿਪਟੋ ਕਰੰਸੀ ਦੇ ਥਰੂ ਜਿਹੜੀ ਉਹ ਪੇਮੈਂਟ ਹੋਈ। ਔਰ ਖ਼ਾਸ ਤੌਰ ਦੇ ਉੱਤੇ ਜਿਹੜੇ RCMP ਦੇ ਕਮਿਸ਼ਨਰ ਨੇ ਇਸ ਵੇਲੇ ਮਾਈਕ ਡੂਹੈਮ, ਉਹਨਾਂ ਨੇ ਵੀ ਇਹ ਗੱਲ ਕੀਤੀ, ਕਹਿੰਦੇ ਦ ਡਰਟੀ ਨਿਊਜ਼ ਵਾਜ਼ ਯੂਜ਼ਡ ਫਾਰ ਮੋਰ ਸਟਫ ਦੈਨ ਦੈਟ, ਕਿ ਡਰਟੀ ਨਿਊਜ਼ ਜਿਹੜਾ ਨਿਊਜ਼ ਅਦਾਰਾ ਸੀ ਉਹਦਾ ਇਕੱਲਾ ਖਬਰਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਇਸੇ ਤਰੀਕੇ ਦਾ ਹੀ ਜਿਹੜਾ ਉਹਦਾ ਪ੍ਰਯੋਗ ਹੁੰਦਾ ਸੀ, ਇਸਤੇਮਾਲ ਹੁੰਦਾ ਸੀ। And that web page was used for far more stuff than that. Gangs would post things on it to escalate violence with others, and the FBI and the RCMP has done a really good job of shutting that down, arresting the individual. ਹੁਣ ਇਹ ਸਾਰੀ ਗੱਲਬਾਤ ਆਪਾਂ ਕਰਤੀ ਕਿ US ਇੰਡਾਈਟਮੈਂਟ ਕੀ ਹੈ, ਕਿਸ ਤਰੀਕੇ ਨਾਲ ਕਿਵੇਂ ਹੈ, ਔਰ ਕੈਨੇਡਾ ਤੋਂ ਕਿਵੇਂ ਆਪਰੇਟ ਹੋ ਰਿਹਾ ਸੀ, ਕੈਨੇਡਾ ਤੋਂ ਇਹ ਚੀਜ਼ਾਂ ਕਿਵੇਂ ਚੱਲ ਰਹੀਆਂ ਸੀ, ਇਹ ਸਾਰੀਆਂ ਚੀਜ਼ਾਂ ਤਾਂ ਆ ਗਈਆਂ। ਲੇਕਿਨ ਹੁਣ ਇੱਕ ਬੜਾ ਇੰਟਰਸਟਿੰਗ ਇਹਦੇ 'ਚ ਮੋੜ ਕਦੋਂ ਆਉਂਦਾ? ਉਹ ਮੋੜ ਇਸ ਤਰੀਕੇ ਨਾਲ ਆਉਂਦਾ ਕਿ ਜਦੋਂ ਇਹ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਇਹਨੂੰ ਬਹੁਤ ਸਾਰੇ ਲੋਕ ਦੇਖ ਰਹੇ ਸੀ। ਇਹਦੇ ਵਿੱਚ ਹੀ ਲੈਂਗਲੀ ਦੀ ਇੱਕ ਰਹਿਣ ਵਾਲੀ ਇੰਡੀਜਨਸ ਔਰਤ, ਜਿਹੜੇ ਮੂਲ ਨਿਵਾਸੀ ਨੇ ਇੱਥੋਂ ਦੇ, ਉਹਦੇ ਨਾਲ ਉਸ ਭਾਈਚਾਰੇ ਨਾਲ ਜੁੜੀ ਹੋਈ ਇੱਕ ਔਰਤ ਜਿਹੜੀ ਲੈਂਗਲੀ ਦੀ ਰਹਿਣ ਵਾਲੀ ਹੈ, ਉਹਨੇ ਵੀ ਜਦੋਂ ਦੇਖਿਆ ਤਾਂ ਉਹ ਬੜੀ ਹੈਰਾਨ ਹੋ ਗਈ।
ਔਰ ਉਹਨੂੰ ਇਹ ਪਤਾ ਲੱਗਾ ਜਦੋਂ ਗੁਰਸੇਵਕ ਸਿੰਘ ਬਲ ਦੀ ਗੱਲ ਆਈ, ਦ ਡਰਟੀ ਨਿਊਜ਼ ਦੀ ਗੱਲ ਆਈ, ਉਹਨੂੰ ਇਹ ਪਤਾ ਲੱਗਾ ਕਿ ਇਸ ਦੇ ਬਾਰੇ ਤਾਂ ਮੈਂ RCMP ਨੂੰ ਜਾਣਕਾਰੀ ਦਿੱਤੀ ਹੋਈ ਹੈ ਬਹੁਤ ਸਮਾਂ ਪਹਿਲਾਂ, ਇਹਦੇ ਨਾਲ ਜੁੜੀਆਂ ਹੋਈਆਂ ਜਾਣਕਾਰੀਆਂ ਬਹੁਤ ਦਿੱਤੀਆਂ, ਕਿਉਂਕਿ ਇਹ ਔਰਤ ਵੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਜਰਨਲਿਸਟ ਜਿਹੜੇ ਉਹਨਾਂ ਨੂੰ ਧਮਕੀਆਂ ਆ ਜਾਂਦੀਆਂ, ਆਮ ਲੋਕਾਂ ਨੂੰ ਧਮਕੀਆਂ ਆਉਂਦੀਆਂ, ਇਸ ਲੜਕੀ ਨੂੰ ਵੀ, ਇਸ ਲੜਕੀ ਦਾ ਦਾਅਵਾ ਹੈ ਕਿ ਮੈਨੂੰ ਵੀ ਕਹਿੰਦੀ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ ਗਈਆਂ। ਬ੍ਰਿਟਾਨੀ ਰਸਲ ਇਹਦਾ ਨਾਮ ਹੈ। ਪੋਸਟ ਮੀਡੀਆ ਦੇ ਵਿੱਚ ਵੈਨਕੂਵਰ ਸਨ ਦੇ ਵਿੱਚ ਇਹਨਾਂ ਦਾ ਜਾਣਕਾਰੀ ਸਾਰੀ ਲੱਗੀ। ਕਿਮ ਬੋਲਨ ਨੇ ਜਾਣਕਾਰੀ ਲਗਾਈ। ਉਹ ਕਹਿੰਦੇ ਕਿ ਇਸ ਬ੍ਰਿਟਾਨੀ ਰਸਲ ਨੇ ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਕਿ ਭਾਈ ਇਹ ਜਿਹੜਾ ਕੋਲੰਬੀਅਨ ਵਿਅਕਤੀ ਦਾ ਮਰਡਰ ਹੋਇਆ ਔਰ ਜਿਹੜਾ ਇਹ ਬਲੌਗ ਇਹਦੇ ਨਾਲ ਲਿੰਕਡ ਹੈ, ਉਹ ਕਹਿੰਦੇ ਇਹਦੇ ਬਾਰੇ ਉਹਨਾਂ ਨੇ ਲੈਂਗਲੀ RCMP ਨੂੰ ਬਹੁਤ ਪਹਿਲਾਂ ਜਾਣਕਾਰੀ ਦਿੱਤੀ ਹੋਈ ਸੀ, ਕਿਉਂਕਿ ਉਹਨਾਂ ਨੂੰ ਇਸੇ ਕ੍ਰਾਈਮ ਬਲੌਗਰ ਵੱਲੋਂ ਕਥਿਤ ਤੌਰ ਦੇ ਉੱਤੇ ਬਹੁਤ ਸਾਰੇ ਥ੍ਰੈਟਸ ਆ ਰਹੇ ਸੀ, ਧਮਕੀਆਂ ਆ ਰਹੀਆਂ ਸੀ। ਹੁਣ ਅਕਸਰ ਪੁਲਿਸ ਇਹ ਕਹਿੰਦੀ ਹੈ ਕਿ ਜੇ ਤੁਹਾਨੂੰ ਕੋਈ ਤੋਂ ਧਮਕੀ ਆਉਂਦੀ ਹੈ, ਤੁਹਾਨੂੰ ਕਿਤੇ ਕੋਈ ਕ੍ਰਾਈਮ ਹੁੰਦਾ ਤੁਸੀਂ ਦੇਖਦੇ ਹੋ, ਸਾਨੂੰ ਦੱਸੋ। ਕਿ ਕਮਿਊਨਿਟੀ ਦਾ ਵੀ ਰੋਲ ਬਹੁਤ ਵੱਡਾ, ਕਮਿਊਨਿਟੀ ਸਾਡੇ ਨਾਲ ਜੁੜੇ, ਇਹ ਅਕਸਰ RCMP ਦੇ ਵੱਲੋਂ ਕਿਹਾ ਜਾਂਦਾ। ਲੇਕਿਨ RCMP ਦੀ ਹੁਣ ਤੁਸੀਂ ਜੇ ਗੱਲ ਸੁਣੋ ਇਹਦੇ ਵਿੱਚ, ਇਸ ਔਰਤ ਨੇ ਦੱਸਿਆ ਕਿ ਭਾਈ ਮੈਨੂੰ ਵੀ ਧਮਕੀਆਂ ਆ ਰਹੀਆਂ ਇਸ ਕ੍ਰਾਈਮ ਬਲੌਗਰ ਵੱਲੋਂ, ਔਰ ਇਹ ਜਿਹੜਾ ਕੋਲੰਬੀਅਨ ਵਿਅਕਤੀ, ਜਿਹੜਾ ਕੈਨੇਡੀਅਨ ਕੋਲੰਬੀਅਨ ਵਿਅਕਤੀ ਜਿਹਦੀ ਤਸਵੀਰ ਇਹ 'ਚ ਜਾਰੀ ਕੀਤੀ ਗਈ ਔਰ ਉਹਨੂੰ ਮਾਰ ਦਿੱਤਾ ਗਿਆ, ਇਹ ਉਹਦੇ ਮਰਨ ਤੋਂ ਪਹਿਲਾਂ ਦੀ ਗੱਲ ਹੈ ਕਿ ਇਸ ਜਿਹੜੀ ਇੰਡੀਜਨਸ ਔਰਤ ਲੈਂਗਲੀ ਦੀ ਰਹਿਣ ਵਾਲੇ ਬ੍ਰਿਟਾਨੀ ਰਸਲ, ਇਹਨੇ ਲੈਂਗਲੀ RCMP ਨੂੰ ਕਿਹਾ ਕਿ ਭਾਈ ਮੈਨੂੰ ਵੀ ਥ੍ਰੈਟ ਆ ਰਹੇ ਆ, ਮੈਨੂੰ ਵੀ ਇਸ ਤਰੀਕੇ ਦੇ ਖਤਰੇ ਆ ਰਹੇ ਆ। ਉਹਨੂੰ ਲੱਗਾ ਕਿ ਭਾਈ ਇਹਨੂੰ ਸੀਰੀਅਸਲੀ ਲਿਆ ਜਾਏਗਾ ਉਹਦੀ ਇਸ ਗੱਲ ਨੂੰ। ਲੇਕਿਨ ਉਹ ਕਹਿੰਦੇ ਕਿ ਮੈਨੂੰ ਜਿਹੜਾ RCMP ਦਾ ਆਫਿਸਰ, ਉਹ ਕਹਿੰਦੇ ਮੇਰੇ ਘਰ ਆਇਆ ਸੀ ਪਿਛਲੇ ਦਸੰਬਰ ਦੇ ਮਹੀਨੇ ਦੇ ਵਿੱਚ। ਉਹਨੇ ਕੀ ਕਿਹਾ? ਉਹਨੇ ਕਿਹਾ ਕਿ ਤੂੰ ਇਸ ਡਰਟੀ ਨਿਊਜ਼ ਵੈਬਸਾਈਟ 'ਤੇ ਜਿਹੜੀਆਂ ਪੋਸਟ ਪੈ ਰਹੀਆਂ ਨਾ, ਜਾਂ ਸੋਸ਼ਲ ਮੀਡੀਆ ਉਹਦਾ ਅਕਾਊਂਟ ਹੈ, ਉਹਨੂੰ ਇਗਨੋਰ ਕਰ। ਹੋਰ ਕੁਛ ਨਹੀਂ ਕੀਤਾ, ਕਹਿੰਦਾ ਉਹਨੂੰ ਇਗਨੋਰ ਕਰ। ਲੇਕਿਨ ਹੁਣ ਜਦੋਂ ਉਹਨੇ, ਬ੍ਰਿਟਾਨੀ ਰਸਲ ਨੇ ਇਹ ਸਾਰਾ ਪ੍ਰੈਸ ਕਾਨਫਰੰਸ ਦੇਖੀ, ਪੈਮ ਬੌਂਡੀ ਦੀ, FBI ਦੀ, RCMP ਦੇ ਕਮਿਸ਼ਨਰ ਦੀ, ਔਰ ਉਹਨੂੰ ਪਤਾ ਲੱਗਾ ਕਿ ਜਿਹੜੀ ਇਹ ਵੈਬਸਾਈਟ ਸੀ ਡਰਟੀ ਨਿਊਜ਼, ਇਹਦਾ ਫਾਊਂਡਰ ਜਿਹੜਾ ਗੁਰਸੇਵਕ ਸਿੰਘ ਬਲ, ਇਹਦੇ 'ਚ ਕਥਿਤ ਤੌਰ ਦੇ ਉੱਤੇ ਕੌਨਸਪੀਰੇਸੀ ਦੇ ਵਿੱਚ ਸ਼ਾਮਲ ਸੀ। ਇਸ ਕ੍ਰਿਮੀਨਲ ਐਂਟਰਪ੍ਰਾਈਜ਼ ਦਾ, ਐਡੇ ਵੱਡੇ ਡਰੱਗ ਨੈਟਵਰਕ ਦਾ, ਇਸ ਬਿਲੀਅਨ ਡਾਲਰਸ ਆਫ ਦੇ ਜਿਹੜੇ ਕ੍ਰਿਮੀਨਲ ਐਂਟਰਪ੍ਰਾਈਜ਼ ਦਾ ਵਨ ਆਫ ਦਾ ਐਸੋਸੀਏਟ ਸੀ। ਤਾਂ ਉਹਨੂੰ ਲੱਗਾ ਕਿ ਭਾਈ ਇਹ ਜੇ ਆਪਣੇ ਇਸ ਤਰੀਕੇ ਨਾਲ ਇੱਕ ਵਿਟਨੈਸ ਨੂੰ ਕੋਲੰਬੀਆ ਦੇ ਵਿੱਚ ਮਰਵਾ ਸਕਦੇ ਆ, ਉਹ ਕਹਿੰਦੀ ਕਿ ਮੈਂ ਕਿੱਡੇ ਵੱਡੇ ਰਿਸਕ ਦੇ ਉੱਤੇ ਸੀ ਉਸ ਵੇਲੇ, ਔਰ ਉਹਨੇ ਉਹ ਰਿਸਕ ਜਿਹੜਾ ਉਹ ਸ਼ੇਅਰ ਕੀਤਾ ਪੁਲਿਸ ਦੇ ਨਾਲ। ਪੁਲਿਸ ਨੇ ਕੀ ਕੀਤਾ? ਉਹ ਕਹਿੰਦੇ ਕਿ ਭਾਈ ਤੁਸੀਂ ਇਗਨੋਰ ਕਰ ਦਿਓ। ਬ੍ਰਿਟਾਨੀ ਰਸਲ ਨੇ ਪੋਸਟ ਮੀਡੀਆ ਦੇ ਨਾਲ, ਵੈਨਕੂਵਰ ਸਨ ਦੇ ਜਿਹੜੇ ਕਿਮ ਬੋਲਨ ਦੇ ਨਾਲ ਗੱਲਬਾਤ ਦੇ ਵਿੱਚ ਕਿਹਾ, ਕਹਿੰਦੀ ਦਿਸ ਵਾਜ਼ ਸੱਚ ਅ ਲੈਪਸ ਇਨ ਜਜਮੈਂਟ ਬਾਏ ਦਾ RCMP, ਆਈ ਵਾਂਟ ਸਮ ਅਕਾਊਂਟੇਬਿਲਿਟੀ ਹੇਅਰ। ਕਹਿੰਦੀ ਮੈਨੂੰ ਇਹ 'ਚ ਕੁਛ ਅਕਾਊਂਟੇਬਿਲਿਟੀ ਚਾਹੀਦੀ। ਕਹਿੰਦੀ I'm sick to my stomach. I can't believe that my life didn't matter at all, and for a year I was at risk this whole time without even knowing. ਕਿ ਕਿੰਨਾ ਵੱਡਾ ਤੁਸੀਂ ਦੇਖੋ ਕਿ ਇੱਕ ਔਰਤ ਜਿਹੜੀ ਹੈ ਉਹਨੂੰ ਰਿਸਕ ਦੇ ਉੱਤੇ ਪਾਇਆ। ਲੇਕਿਨ ਕਿਉਂ ਰਿਸਕ ਦੇ ਉੱਤੇ ਪਾਇਆ? ਆਖਿਰਕਾਰ ਕੀ ਕਹਾਣੀ ਸੀ? ਇਹ ਵੀ ਮੈਂ ਦੱਸਦਾ। ਬ੍ਰਿਟਾਨੀ ਰਸਲ ਵੱਲੋਂ ਹੀ ਇਸ ਪੋਸਟ ਮੀਡੀਆ ਨਿਊਜ਼ ਅਦਾਰੇ ਦੇ ਨਾਲ ਉਹਨਾਂ ਨੂੰ ਆਪਣੀਆਂ ਜਿਹੜੀਆਂ ਔਨਲਾਈਨ ਐਕਸਚੇਂਜ ਹੋਈਆਂ ਗੁਰਸੇਵਕ ਸਿੰਘ ਬਲ ਦੇ ਨਾਲ ਹੀ, ਜਾਂ ਉਹਨਾਂ ਦੇ ਜਿਹੜੇ ਕੁਝ ਸੋਸ਼ਲ ਮੀਡੀਆ ਅਕਾਊਂਟਸ ਨੇ, ਉਹਨਾਂ ਦਾ ਜ਼ਿਕਰ ਵੀ ਇਹਦੇ ਵਿੱਚ ਹੀ ਆਉਂਦਾ। ਕੁਛ ਉਹਨਾਂ ਨੇ ਜਿਹੜੀਆਂ ਸਕਰੀਨਸ਼ਾਟ ਉਹ ਵੀ ਨਾਲ ਸਾਂਝੇ ਕੀਤੇ ਇਹਨਾਂ ਦੇ ਨਾਲ ਹੀ, ਪੋਸਟ ਮੀਡੀਆ ਦੇ ਨਾਲ, ਕਿਮ ਬੋਲਨ ਦੇ ਨਾਲ, ਜਿਹਦੇ 'ਚ ਇਹ ਗੱਲ ਜਿਹੜੀ ਦੱਸੀ ਗਈ ਕਿ ਕਿਵੇਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਸੀ। ਉਹ ਕਹਿੰਦੇ ਮੋਸਟ ਥ੍ਰੈਟਨਿੰਗ ਮੈਸੇਜ ਜਿਹੜਾ ਆਇਆ, ਉਹ ਕੀ ਆਇਆ? ਔਰ ਕੋਟ ਅਨ ਕੋਟ ਇਹ ਮੈਂ ਨਾਲ ਜਿਹੜਾ ਸਕਰੀਨਸ਼ਾਟ ਉਹਨਾਂ ਨੇ ਵੈਨਕੂਵਰ ਸਨ 'ਚ ਸ਼ੇਅਰ ਵੀ ਕੀਤਾ, ਮੈਂ ਨਾਲ ਪੋਸਟ ਕਰ ਰਿਹਾ। ਇਹ 'ਚ ਉਹਨਾਂ ਨੇ ਕਿਹਾ, ਕਹਿੰਦੇ ਯੂ ਕੀਪ ਟਾਕਿੰਗ ਨਾਓ ਵੀ ਵਿਲ ਫਿਨਿਸ਼ ਯੂ, ਗੋਇੰਗ ਟੂ ਮੇਕ ਯੂ ਅ ਟ੍ਰੈਂਡਿੰਗ ਟੋਪਿਕ ਜਸਟ ਨਾਓ, ਡੋਂਟ ਈਵਨ ਬੀ ਸੀਨ ਆਊਟਸਾਈਡ ਇਨ BC ਗੂਫ। ਹੁਣ ਜੋ ਪੰਜਾਬੀ 'ਚ ਅਸੀਂ ਆਮ ਬੋਲਚਾਲ ਦੀ ਭਾਸ਼ਾ 'ਚ ਇਹਨੂੰ ਕਹੀਏ ਤਾਂ ਇਹਦਾ ਮਤਲਬ ਇਹ ਬਣਦਾ, ਕਹਿੰਦੇ ਤੂੰ ਬੜਾ ਬੋਲਦੀ ਪਈ ਹੈ, ਤੂੰ ਬੜਾ ਬੋਲਦੀ ਹੈ, ਹੁਣ ਅਸੀਂ ਤੈਨੂੰ ਨਿਬੜਾਂਗੇ ਜਾਂ ਅਸੀਂ ਤੈਨੂੰ ਖਤਮ ਕਰਾਂਗੇ, ਵੀ ਵਿਲ ਫਿਨਿਸ਼ ਯੂ। ਬਸ ਹੁਣੇ ਤੈਨੂੰ ਟ੍ਰੈਂਡਿੰਗ ਟੌਪਿਕ ਬਣਾਉਣ ਲੱਗੇ ਹਾਂ, BC ਵਿੱਚੋਂ ਬਾਹਰ ਨਾ ਦਿਖੀ, ਡੋਂਟ ਈਵਨ ਬੀ ਸੀਨ ਆਊਟਸਾਈਡ ਇਨ BC। ਅਖੀਰ 'ਚ ਕਿਹਾ ਗੂਫ। ਗੂਫ ਦਾ ਮਤਲਬ ਜੇ ਅਸੀਂ ਬੋਲਚਾਲ ਦੀ ਭਾਸ਼ਾ 'ਚ ਕਹੀਏ, ਇੱਕ ਸਲੈਂਗ ਦੇ ਰੂਪ 'ਚ, ਤਾਂ ਇੱਕ ਕਿਹਾ ਜਾਂਦਾ ਈਡੀਅਟ, ਸਟੂਪਿਡ, ਇਸ ਤਰੀਕੇ ਦੀ ਜਿਹੜੀ ਸ਼ਬਦਾਵਲੀ ਹੈ ਉਹਦੇ ਲਈ ਇੱਕ ਸਲੈਂਗ ਦੇ ਵਿੱਚ ਇਹਨੂੰ ਵਰਤਿਆ ਜਾਂਦਾ। ਇਹ ਲਿਖਿਆ ਗਿਆ ਕਿ ਤੈਨੂੰ ਹੁਣ ਅਸੀਂ ਟ੍ਰੈਂਡਿੰਗ ਟੌਪਿਕ ਬਣਾਵਾਂਗੇ। ਲੇਕਿਨ ਟ੍ਰੈਂਡਿੰਗ ਟੌਪਿਕ ਕਿਸ ਤਰੀਕੇ ਨਾਲ ਬਣਾਉਣਾ ਸੀ?
ਉਹਦੇ 'ਚ ਜ਼ਿਕਰ ਆਉਂਦਾ, ਉਹ ਕਹਿੰਦੇ ਹੋਰ ਜਿਹੜੇ ਮੈਸੇजेस ਜਿਹੜੇ ਇਸ ਇੰਡੀਜਨਸ ਔਰਤ ਦੇ ਵਾਸਤੇ, ਜਿਹੜੇ ਮੂਲ ਨਿਵਾਸੀ ਨੇ ਇੱਥੋਂ ਦੇ, ਜਿਨ੍ਹਾਂ ਨੂੰ ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਉਹਨਾਂ ਦੀ ਇੱਕ ਔਰਤ ਦੇ ਵਾਸਤੇ, ਇੱਕ ਤਾਂ ਮੂਲ ਨਿਵਾਸੀ, ਇੱਕ ਔਰਤ, ਉਹਦੇ ਵਾਸਤੇ ਰੇਸਿਸਟ ਨੇਮ ਜਿਹੜੇ ਆ ਉਹ ਉਹਦੇ 'ਚ ਪਾਉਣੇ ਸ਼ੁਰੂ ਕਰ ਦਿੱਤੇ। ਗਲਤ ਤਰੀਕੇ ਨਾਲ ਇਹ ਕਹਿੰਦੇ ਕਿ ਮੈਨੂੰ ਸੈਕਸ ਟ੍ਰੇਡ ਵਰਕਰ, ਜਿਹੜਾ ਫਾਲਸਲੀ ਕਹਿੰਦੇ ਮੈਨੂੰ ਅਕਿਊਜ਼ ਕੀਤਾ ਗਿਆ ਐਜ਼ ਸੈਕਸ ਟ੍ਰੇਡ ਵਰਕਰ, ਇਹਨਾਂ ਦੇ ਵੱਲੋਂ ਕਲੇਮ ਕੀਤਾ ਗਿਆ। ਕਹਿੰਦੇ ਫੇਕ ਅਕਾਊਂਟ ਜਿਹੜੇ ਆ ਉਹ ਮੇਰੇ ਨਾਂ ਦੇ ਉੱਤੇ ਬਣਾ ਦਿੱਤੇ ਗਏ। ਮੇਰੀਆਂ ਤਸਵੀਰਾਂ, ਮੇਰੇ ਪਰਿਵਾਰ ਦੀਆਂ, ਫੈਮਿਲੀ ਦੀਆਂ ਤਸਵੀਰਾਂ, ਉਹ ਕਹਿੰਦੇ ਇਹਦੇ ਵਿੱਚ ਜਿਹੜੀਆਂ ਉਹ ਸ਼ਾਮਿਲ ਕਰ ਦਿੱਤੀਆਂ ਗਈਆਂ। ਔਰ ਕਹਿੰਦੇ ਸਭ ਤੋਂ ਡਰਾਵਨੀ ਗੱਲ, ਕਹਿੰਦੇ ਬਲ ਦੀ ਸਾਈਟ ਦੇ ਉੱਤੇ ਇੱਕ ਵੀਡੀਓ ਪਾ ਦਿੱਤੀ ਗਈ ਜਿਹੜੀ ਬ੍ਰਿਟਾਨੀ ਰਸਲ ਦੇ ਡਰਾਈਵਵੇ ਦੀ ਸੀ। ਉਹ ਕਹਿੰਦੇ ਕਿ ਮੈਂ ਆਫਿਸਰ ਨੂੰ ਦਿਖਾਇਆ ਕੁਝ ਡਿਸਟਰਬਿੰਗ ਕੰਟੈਂਟ ਇਸ ਸਾਈਟ ਦਾ, ਕਿ ਭਾਈ ਆਹ ਦੇਖਾ ਪੋਸਟ, ਆਹ ਦੇਖਾ ਪੋਸਟ, ਉਸੇ ਵੈਬਸਾਈਟ ਮੈਂ ਆਪਣੇ ਫੋਨ ਦੇ ਉੱਤੇ ਦਿਖਾਇਆ ਇਹ ਸਾਰੀਆਂ ਚੀਜ਼ਾਂ। ਅਤੇ ਕਹਿੰਦੇ ਮੈਂ ਕਿਹਾ ਦੇਖ ਇਸ ਪੇਜ ਨੂੰ, ਇਹ ਔਰਤਾਂ ਨੂੰ ਡੌਕਸ ਕਰ ਰਿਹਾ, ਡੌਕਸਿੰਗ ਕਰ ਰਿਹਾ। ਡੌਕਸਿੰਗ ਦਾ ਮਤਲਬ ਕੀ ਹੁੰਦਾ? ਡੌਕਸਿੰਗ ਸਾਈਬਰ ਬੁਲਿੰਗ ਦੀ ਇੱਕ ਫਾਰਮ ਹੈ, ਜਿਹਦੇ 'ਚ ਜਿਹੜੇ ਲੋਕ ਡੌਕਸਿੰਗ ਕਰਦੇ ਹੈ ਉਹਨਾਂ ਦੇ ਵੱਲੋਂ ਲੋਕਾਂ ਦੀਆਂ, ਜਿਨ੍ਹਾਂ ਨੂੰ ਡਰਾਉਣਾ ਹੁੰਦਾ, ਜਿਹੜੇ ਟਾਰਗੇਟ ਜਿਨ੍ਹਾਂ ਨੂੰ ਕੀਤਾ ਜਾਂਦਾ, ਉਹਨਾਂ ਦੀਆਂ ਸੈਂਸਿਟਿਵ ਸੀਕਰੇਟ ਇਨਫੋਰਮੇਸ਼ਨ, ਸਟੇਟਮੈਂਟਸ, ਉਹਨਾਂ ਦੇ ਰੈਕਰਡਸ, ਉਹ ਯੂਜ਼ ਕੀਤੇ ਜਾਂਦੇ ਆ ਉਸ ਵਿਕਟਮ ਨੂੰ ਜਾਂ ਉਸ ਟਾਰਗੇਟ ਨੂੰ ਜਿਹਦੇ 'ਤੇ ਨਿਸ਼ਾਨਾ ਰੱਖਿਆ ਹੁੰਦਾ, ਹਰੈਸ ਕਰਨ ਵਾਸਤੇ, ਐਕਸਪੋਜਰ ਵਾਸਤੇ, ਉਹਨਾਂ ਨੂੰ ਫਾਈਨੈਂਸ਼ੀਅਲ ਹਾਰਮ ਕਰਨ ਵਾਸਤੇ ਜਾਂ ਹੋਰ ਤਰੀਕੇ ਨਾਲ ਐਕਸਪਲੋਇਟ ਕਰਨ ਦੇ ਵਾਸਤੇ। ਉਹ ਕਹਿੰਦੇ ਕਿ ਇਹ ਔਰਤਾਂ ਨੂੰ ਡੌਕਸਿੰਗ ਕਰ ਰਿਹਾ, ਡੌਕਸ ਕਰ ਰਿਹਾ। ਕਹਿੰਦੇ ਆਫਿਸਰ ਨੇ ਕੀ ਕਿਹਾ ਕਿ ਯੂ ਸ਼ੁੱਡ ਗੈਟ ਆਫ ਦ ਸੋਸ਼ਲ ਮੀਡੀਆ। ਔਰ ਕਹਿੰਦੇ ਕਿ ਪੁਲਿਸ ਨੂੰ ਇਸ ਸਾਈਟ ਬਾਰੇ ਪਹਿਲਾਂ ਹੀ ਪਤਾ ਕਿ ਤੂੰ ਇਗਨੋਰ ਕਰ ਦੇ, ਤੂੰ ਅਵੋਇਡ ਕਰ ਜਾ ਇਸ ਸੋਸ਼ਲ ਮੀਡੀਆ ਨੂੰ, ਇਸ ਵੈਬਸਾਈਟ ਨੂੰ। ਉਹਨੂੰ ਕਹਿੰਦੇ ਕਿ ਜੇ ਪੁਲਿਸ ਨੇ ਸ਼ਾਇਦ ਉਸ ਵੇਲੇ ਉਹਨਾਂ ਦੀ ਇਹ ਗੱਲ ਸੁਣੀ ਹੁੰਦੀ ਤਾਂ ਸ਼ਾਇਦ ਇਹ ਮਰਡਰ ਹੋਣਾ ਬਚ ਜਾਂਦਾ। ਲੇਕਿਨ ਇਹ ਤਾਂ ਵੱਡਾ ਸਵਾਲ ਕੀ ਆਉਂਦਾ? ਵੱਡਾ ਸਵਾਲ ਇਹ ਆਉਂਦਾ ਕਿ ਗੁਰਸੇਵਕ ਸਿੰਘ ਬਲ ਦੇ ਨਾਲ ਕੀ ਹੋਰ ਕਈ ਲੋਕ ਅਜਿਹੇ ਹੈ ਜਿਹੜੇ ਪੰਜਾਬੀ ਮੂਲ ਦੇ ਹੀ, ਕਿਉਂਕਿ ਜਦੋਂ TPs ਦੀ ਇਹਦੇ 'ਚ ਗੱਲ ਆਈ ਹੈ, ਜਿਹੜੀ ਐਬਰੀਵੇਸ਼ਨ ਦੀ ਮੈਂ ਗੱਲ ਕੀਤੀ, ਟਰਾਂਸਪੋਰਟੇਸ਼ਨ ਨੈਟਵਰਕ ਦੀ, ਉਸ ਟਰਾਂਸਪੋਰਟ ਨੈਟਵਰਕ ਦੀ, ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਮੂਲ ਦੇ ਕਿੰਨੇ ਹੀ ਟਰੱਕ ਡਰਾਈਵਰ ਫੜੇ ਗਏ ਆ ਜਿਹੜੇ ਨਸ਼ਿਆਂ ਦੀ ਤਸਕਰੀ ਕਰਦੇ ਰਹੇ ਆ। ਜਦੋਂ ਦੇਖੋ RCMP ਨੇ ਕੀ ਕੰਮ ਕੀਤਾ? RCMP ਨੇ ਤਾਂ ਇੱਕ ਔਰਤ ਦੀ ਗੱਲ ਨਹੀਂ ਸੁਣੀ ਜਿਹੜੀ ਇੱਥੋਂ ਦੀ ਮੂਲ ਨਿਵਾਸੀ ਹੈ, ਜਿਹੜੀ ਇਹ ਕਹਿ ਰਹੀ ਹੈ ਕਿ ਭਾਈ ਮੈਨੂੰ ਧਮਕੀਆਂ ਆ ਰਹੀਆਂ। ਉਹ ਕਹਿੰਦੇ ਕਿ ਤੂੰ ਛੱਡ ਦੇ। ਇਹ ਜਿਹੜਾ ਪੂਰਾ ਭਾਂਡਾ ਫੋੜ ਹੋਇਆ ਇਹ FBI ਦੇ ਵੱਲੋਂ ਕੀਤਾ ਗਿਆ, ਇਹ ਡਿਪਾਰਟਮੈਂਟ ਆਫ ਜਸਟਿਸ ਜਿਹੜਾ US ਦਾ, ਉਹਦੇ ਵੱਲੋਂ ਕੀਤਾ ਗਿਆ। ਔਰ ਕਿਉਂ ਕੀਤਾ ਗਿਆ? ਕਿਉਂਕਿ ਉਹਨਾਂ ਦਾ ਇੱਕ ਕੀ ਵਿਟਨੈਸ ਮਾਰ ਦਿੱਤਾ ਗਿਆ। ਔਰ ਮਾਰਿਆ ਕਿੱਦਾਂ ਗਿਆ? ਜੇਮਸ ਵੈਡਿੰਗ ਨੇ ਆਪਣੇ ਇੱਕ ਐਸੋਸੀਏਟ ਥਰੂ ਪੈਸੇ ਦਿੱਤੇ। ਪੈਸੇ ਕਿਹਨੂੰ ਦਿੱਤੇ? ਗੁਰਸੇਵਕ ਸਿੰਘ ਬਲ ਨੂੰ। ਕਿਹਦੀ ਸਲਾਹ 'ਤੇ ਦਿੱਤੇ? ਉਸ ਵਕੀਲ ਦੀ, ਦੀਪਕ ਦੀ। ਔਰ ਇਹ ਸਾਰੀ ਜਿਹੜੀ ਗੱਲਬਾਤ ਹੈ, ਜਦੋਂ ਬਲ ਨੇ ਇਹ ਤਸਵੀਰ ਪੋਸਟ ਕੀਤੀ, ਉਹ ਗਾਰਸੀਆ ਲੱਭ ਲਿਆ ਗਿਆ, ਉਹਨੂੰ ਮਾਰ ਦਿੱਤਾ ਗਿਆ। FBI ਦੇ ਕੋਲ, ਡਿਪਾਰਟਮੈਂਟ ਆਫ ਜਸਟਿਸ ਦੇ ਕੋਲ ਜਿਹੜਾ ਉਹ ਪੂਰਾ ਨੈਟਵਰਕ ਖ਼ਤਮ ਕਰਨ ਦਾ ਇੱਕ ਜ਼ਰੀਆ ਸੀ, ਜਦੋਂ ਉਹ ਖ਼ਤਮ ਹੋ ਗਿਆ, ਇਹ ਚੈਲੰਜ FBI ਨੇ ਲਿਆ ਕਿ ਅਸੀਂ ਹੁਣ ਇਸ ਪੂਰੇ ਨੈਟਵਰਕ ਨੂੰ ਡਿਸਮੈਂਟਲ ਕਰਾਂਗੇ। ਇਹਦੀ ਪੋਸੀਬਿਲਿਟੀ ਕਿੰਨੀ ਹੈ ਕਿੰਨੀ ਨਹੀਂ, ਆਈ ਕਾਂਟ ਸੇ, ਕਿਉਂਕਿ ਜੇਮਸ ਰਾਇਨ ਵੈਡਿੰਗ ਜਿਹੜਾ ਉਹ ਅਜੇ ਵੀ ਐਟ ਲਾਰਜ ਹੈ, ਉਹ ਪਤਾ ਨਹੀਂ ਕਿੱਥੇ ਹੈ। ਦੱਸਿਆ ਜਾਂਦਾ ਕਿ ਮੈਕਸੀਕੋ 'ਚ ਹੋਏਗਾ। ਦੱਸਿਆ ਜਾਂਦਾ ਕਿ ਬਹੁਤ ਸਟਰੋਂਗ ਹੈ, 6 ਫੁੱਟ 3 ਇੰਚ ਉਹਦਾ ਕੱਦ ਹੈ, 200 ਪਾਊਂਡ ਤੋਂ ਵੱਧ ਉਹਦਾ ਵਜ਼ਨ ਹੈ। ਔਰ ਵਨ ਆਫ ਦ ਸਟਰੋਂਗੈਸਟ ਜਿਹੜਾ ਇਸ ਵੇਲੇ ਡਰੱਗ ਲਾਰਡ ਉਹਨੂੰ ਕਿਹਾ ਜਾ ਰਿਹਾ, ਤਾਕਤਵਰ ਤੋਂ ਭਾਵ ਕਲਾ ਸਰੀਰਕ ਤੌਰ 'ਤੇ ਨਹੀਂ, ਨੈਟਵਰਕ ਵਾਈਜ਼ ਵੀ। ਗੁਰਸੇਵਕ ਸਿੰਘ ਬਲ ਵਰਗਾ ਵਿਅਕਤੀ ਉਹਦੇ ਨਾਲ ਜੁੜਿਆ ਹੋਇਆ ਕਿੰਨੇ। ਔਰ ਗੁਰਸੇਵਕ ਸਿੰਘ ਬਲ ਆਪਣੇ ਪੇਜ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਭਾਈ ਕਿੰਨੇ TPs ਜਿਹੜੇ ਨੇ ਔਰ ਟਰੱਕਰਸ ਨੇ, ਕਿੰਨਾ ਆਸਾਨ ਬਣ ਜਾਂਦਾ ਸਨੋ ਬੋਰਡਰ ਵਾਸਤੇ ਇਹਨਾਂ ਨੂੰ ਇੰਪਲੋਏ ਕਰਨਾ, ਨੋਟ ਦਿਖਾ ਕੇ, ਉਹ $20 $50 ਦੇ ਬਿੱਲ ਦਿਖਾ ਕੇ। ਨਾ ਦਾ ਕੁਐਸਚਨ ਇਜ਼ ਇਸ ਨੈਟਵਰਕ ਦੇ ਵਿੱਚ ਕਿੰਨੇ ਹੋਰ ਪੰਜਾਬੀ ਮੂਲ ਦੇ ਲੋਕ ਹੋਣਗੇ? ਐਂਡ ਦ ਸੈਕੰਡ ਕੁਐਸਚਨ ਇਜ਼ ਕਿ ਕੀ RCMP ਅਜੇ ਵੀ ਇਸ ਗੱਲ ਦੀ ਉਡੀਕ ਕਰੇਗੀ ਕਿ FBI ਹੀ ਸਾਰਾ ਕੁਝ ਕਰੇ, US ਦਾ ਡਿਪਾਰਟਮੈਂਟ ਆਫ ਜਸਟਿਸ ਹੀ ਸਾਰਾ ਕੁਝ ਕਰੇ, ਜਾਂ ਕਿ ਇਹ ਵੀ ਕੁਝ ਕਰਨਗੇ? ਉਮੀਦ ਨਹੀਂ ਜਤਾਈ ਜਾ ਰਹੀ ਕਿ ਇਹਨਾਂ ਵੱਲੋਂ ਕੁਝ ਕੀਤਾ ਜਾਏਗਾ, ਕਿਉਂਕਿ ਜਿਸ ਤਰੀਕੇ ਦੀਆਂ ਅਸੀਂ ਕਾਰਵਾਈਆਂ ਪਹਿਲਾਂ ਵੀ ਦੇਖੀਆਂ ਕਿ ਵਿਕਟਮ ਨੂੰ ਚੁੱਪ ਕਰਾ ਦੇਣਾ ਰਾਦਰ ਦੈਨ ਕਿ ਉਹਨੂੰ ਸੰਭਾਲਣਾ। ਐਕਸਟੋਰਸ਼ਨ ਦੇ ਇੰਨੇ ਜ਼ਿਆਦਾ ਕੇਸ ਹੋਏ ਜਾਂ ਚੱਲ ਰਹੇ ਅਜੇ ਵੀ, 100 ਤੋਂ ਜ਼ਿਆਦਾ ਇਕੱਲੇ ਸਾਰੀ ਸ਼ਹਿਰ ਦੇ ਵਿੱਚ ਹੈ। ਸੋ ਇੱਥੋਂ ਦੀ ਪੁਲਿਸ, ਇੱਥੋਂ ਦੀ ਜਿਹੜੀ ਲਾਅ ਇਨਫੋਰਸਮੈਂਟ ਹੈ, ਉਹਦੇ ਕੰਮਕਾਜ ਦੇ ਉੱਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਆ, ਖਾਸ ਤੌਰ ਦੇ ਉੱਤੇ ਐਡੇ ਵੱਡੇ ਨੈਟਵਰਕ ਦੇ ਭਾਂਡਾ ਫੋੜ ਹੋਣ ਤੋਂ ਬਾਅਦ ਜਿਹੜਾ FBI ਵੱਲੋਂ ਕੀਤਾ ਜਾ ਰਿਹਾ। ਔਰ ਸਾਡਾ ਜਿਹੜਾ ਕਮਿਸ਼ਨਰ RCMP ਦਾ, ਉਹ ਉੱਥੇ ਜਾ ਕੇ
ਜਿਹੜੀ ਉਹ ਜਾਣਕਾਰੀ ਦੇ ਰਿਹਾ ਉੱਥੇ ਦੀ ਪੁਲਿਸ ਨਾਲ ਖੜੇ ਹੋ ਕੇ, ਉੱਥੇ ਦੀ ਇੰਟੈਲੀਜੈਂਸ ਏਜੰਸੀ ਨਾਲ ਖੜੇ ਹੋ ਕੇ ਕਿ ਹਾਂ ਭਾਈ ਇਹ ਕੈਨੇਡੀਅਨ ਲੋਕ ਨੇ ਔਰ ਇਹ ਸਭ ਤੋਂ ਵੱਡਾ ਡਰੱਗ ਲਾਰਡ ਜਿਹਦੇ ਤੋਂ ਅਮਰੀਕਾ ਪਰੇਸ਼ਾਨ ਹੈ, ਬਿਲੀਅਨਸ ਆਫ ਡਾਲਰ ਦਾ ਹਰ ਸਾਲ ਕੋਕੇਨ 60 ਮੀਟ੍ਰਿਕ ਟਨ ਜਿਹਦਾ ਵਜ਼ਨ 40 ਕਾਰਾਂ ਦੇ ਬਰਾਬਰ ਬਣਦਾ। ਇਹ ਖੁਦ ਪੈਮ ਬੌਂਡੀ ਨੇ ਕਿਹਾ, ਜਿਹੜੇ ਅਟਾਰਨੀ ਜਨਰਲ ਨੇ ਯੂਨਾਈਟਿਡ ਸਟੇਟਸ ਦੇ। ਇੰਨੀ ਵੱਡੀ ਸਮਰੱਥਾ ਰੱਖਣ ਵਾਲਾ ਜਿਹੜਾ ਇੱਕ ਕੈਨੇਡੀਅਨ ਮੂਲ ਦਾ ਜਾਂ ਇਹ ਸਾਰੇ ਕੈਨੇਡੀਅਨ ਮੂਲ ਦੇ ਜਿਹੜੇ 7 ਬੰਦੇ ਫੜੇ ਗਏ ਆ, ਔਰ ਖੁਦ ਰਾਇਨ ਵੈਡਿੰਗਸ ਜਿਹੜਾ ਅਜੇ ਫੜਿਆ ਨਹੀਂ ਗਿਆ ਇਹ ਵੀ ਕੈਨੇਡੀਅਨ। ਸੋ ਭਾਈ ਆਮ ਬੰਦਾ, ਆਮ ਵਿਅਕਤੀ ਕੈਨੇਡੀਅਨ ਜਿਹੜਾ ਕ੍ਰਿਮੀਨਲ ਐਂਟਰਪ੍ਰਾਈਜ਼ਸ ਤੋਂ, ਇਹਨਾਂ ਗੁੰਡਿਆਂ ਤੋਂ, ਇਹਨਾਂ ਬਦਮਾਸ਼ਾਂ ਤੋਂ, ਇਹਨਾਂ ਗੈਂਗਸਟਰਸ ਤੋਂ ਡਰਦਾ ਹੈ, ਉਹ ਕਰੇ ਕੀ ਉਹ ਸਿਰ ਨੀਵਾਂ ਕਰ ਲਵੇ, ਕੀ ਉਹ ਗੱਲ ਹੀ ਨਾ ਰੱਖੇ, ਕੀ ਉਹ ਖਬਰਾਂ 'ਚ ਨਾ ਆਵੇ, ਕੀ ਉਹ ਜਾਣਕਾਰੀ ਨਾ ਦੇਵੇ। ਪੁਲਿਸ ਇਹ ਚਾਹੁੰਦੀ ਹੈ ਜਾਂ ਕਿ ਪੁਲਿਸ ਇਸ ਨੈਟਵਰਕ ਦਾ ਭੰਡਾ ਫੋੜ ਕਰਨ ਦੇ ਵਿੱਚ ਕੀ ਉੱਥੇ ਜਾ ਕੇ ਤਾਲੀਆਂ ਵਜਵਾਏਗੀ US ਦੇ ਵਿੱਚ, ਜਾਂ ਕਿ ਇੱਥੋਂ ਇਹਦੀਆਂ ਹੋਰ ਪਰਤਾਂ ਜਿਹੜੀਆਂ ਉਹਨਾਂ ਨੂੰ ਉਧੇੜੇਗੀ। ਇਹ ਜਿਹੜੇ TPs ਦਾ ਜ਼ਿਕਰ ਆਉਂਦਾ, ਜਿਹੜੇ ਸੋ ਕਾਲਡ ਟਰਾਂਸਪੋਰਟ ਨੈਟਵਰਕ ਦਾ ਜ਼ਿਕਰ ਆਉਂਦਾ, ਸੋ ਕਾਲਡ ਟਰੱਕਰਸ ਦਾ ਜ਼ਿਕਰ ਆਉਂਦਾ, ਕਿ ਉਹਨਾਂ ਤੱਕ ਵੀ ਪਹੁੰਚ ਜਿਹੜੀ ਉਹ ਬਣਾਈ ਜਾਏਗੀ। ਇੱਕ ਬਹੁਤ ਵੱਡਾ ਸਵਾਲ ਹੈ। ਇਹਦੇ ਬਾਰੇ ਹੋਰ ਜਾਣਕਾਰੀਆਂ ਆਉਂਦੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰਾਂਗੇ। ਜਿਉਂ-ਜਿਉਂ ਇਹਦੇ ਵਿੱਚ ਹੋਰ ਚੀਜ਼ਾਂ ਸਾਹਮਣੇ ਆਉਣਗੀਆਂ। ਨਿਊਜ਼ ਡਰਬੀ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਥੈਂਕ ਯੂ ਸੋ ਮਚ।